बाहर का स्वाद बाहर बाहर कैसे तनेरा था जाके मंत्र वसे प्रभे आप नानक तेज में सर संभाल सुन मंदा कैसे मार्ग पावे कर गए देहो और निभावे काम बुझार तो बुझर डोरा निष्क्रिय तो समझे पूरा काम सफल का वह कोंग जन्म करे तो भी सुरभंग कर कुंगल पर्वत पर पवन नहीं बोध हुआ उस गगन करतार करुणा मैं दीन बेनती करे नानक तुमरी कृपा करे सन सहाई सो आवे न चीत जो मैं राही था सुप्रीत अगला के लिए पितर बस है अनंत के माया रंग रस है दृढ़ कर मन मन है प्रतीत काल में आवे मुंडे चीत बैर विरोध काम क्रोध मोह झूठ विकार महा लोभ द्रोह यह जूत बिहानी कही जा रहा नानक राख ले हो अपन कर करम तुम ठाकुर तुम पे अरदास जियो कर सब तेरी रास तुम माता पिता हम बारिक तेरे तुम्हारी कृपा में सुख कनेरे कोई न जाने तुम न अंत ऊंचे तेरे ऊंचा भगवंत सब सामग्री तुम्हारा शूद्र धारी सब किया सच बिना
ਨਾਲ ਕਾ ਗੁਣੀਨ ਮਹਾਪ੍ਰਭ ਦੇਸਾਇਆ ਬੜਾ ਕਰਿਆ ਆਵਤ ਜਾਵਤ ਜਨ ਗਨ ਕਰਿਆ ਤੁਸਕੇ ਅੰਤਰ ਵਸੈ ਨਿਰੰਕਾਰ ਜਿਸਕੀ ਸੇਵਤ ਰਹਿ ਸੰਸਾਰ ਜਿਸਕੋ ਭਾਂਡੇ ਦਿਨ ਪ੍ਰਭ ਜਾਤਾ ਨਾਨਕ ਗੁਰ ਜਨ ਚਰਨ ਪ੍ਰਾਤਾ ਰੁਨੇ ਰਤੀ ਪਾਰ ਬ੍ਰਹਮ ਸਭ ਜਾਣੇ ਆਪਣਾ ਕੀਆ ਆ ਫੈ ਮਾਨੇ ਆਪੇ ਆਪ ਹੋ ਆਪ ਕਰਤਨ ਮੇਰਾ ਵਿਸ਼ੇ ਗੁਰ ਜਨ ਆਪਦੇ ਕਿਸੇ ਬੁਝਾਵਤ ਨੇਰਾ ਸਿਆਣਪ ਸਗਲ ਤੇ ਰਹਿ ਤੋ ਸਭ ਕਥ ਜਾਣੇ ਆ ਤਨ ਕੀ ਰਹਿ ਤੋ ਜਿਸ ਭਾਗ ਉਸ ਲਈ ਲੜ ਲਾਏ ਭਾਂਤ ਮੈਂ ਤਰੇ ਆ ਸਮਾਏ ਸੋ ਸੇ ਇਸ ਕਿਰਪਾ ਕਰੀ ਜੋ ਜਪ ਨਾਨਕ ਹਰੀ ਸਲੋਕ ਕਾਮ ਕ੍ਰੋਧ ਅਰ ਲੋਭ ਮੋਹ ਮਨ ਸਜਾਏ ਅਮੇਰ ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰ ਦੀ ਪ੍ਰਸਾਦ ਰੰਗ ਰਸ ਭੋਗ ਨਾਨਕ ਸਦਾ ਧਿਆਈ ਹੈ ਪ੍ਰਸਾਦ ਸੁਖ ਸੇਜ ਸੋਈ ਲੈ ਮਨ ਆਠ ਕਰਤਾ ਕਾ ਜਸ ਗਾਵੀ ਜੈ ਜੇ ਪ੍ਰਸਾਦ ਸਭ ਕੋ ਮਾਨਤਾ ਕੋ ਜਸ ਸਭ ਖਾਨੇ ਜੇ ਪ੍ਰਸਾਦ ਰਹਿ ਤਾ ਧਰਮ ਮਨ ਸਦਾ ਧਿਆਈ ਕੇਵਲ ਪਾਰ ਬ੍ਰਹਮ ਅੱਗੇ ਜਬ ਜਰ ਗਿਆ ਮਨ ਪਾਵੇ ਨਾਨਕ ਵਾਸੇ ਤੀ ਕਰ ਜਾਵੇ ਜੇ ਪ੍ਰਸਾਦ ਰੋਕਨ ਚਲ ਗਏ ਹੀ ਨਿਭਲਾਵਤ ਸੁਨਾਮ ਸਮੇਗੀ ਜੇ ਪ੍ਰਸਾਦ ਰਵ ਲਾ ਰਹਿ ਤੋ ਮਨ ਸੁਖ ਪਾਵੇ ਹੈ ਹਰ ਮਨ ਜਸ ਕਹਿ ਤੋ ਜੇ ਪ੍ਰਸਾਦ ਕਰ ਸਰਬੇ ਸ਼ਦਰ ਢਾਕੇ ਮਨ ਸਭ ਉਪਰ ਕਰਤਾ ਕੈ ਜੇ ਪ੍ਰਸਾਦ ਰਿਕੋਡਾ ਪਹੁੰਚਾਇਆ ਮਨ ਸਾਸ ਸਾਸ ਸਿਮਰੋ ਪ੍ਰਭੁਚੇ ਜੇ ਪ੍ਰਸਾਦ ਪਾਏ ਗੁਰੂ ਲਭ ਲਈਏ ਨਾਨਕ ਤਾਂ ਕੀ ਭਗਤ ਕਰੇ ਜੇ ਪ੍ਰਸਾਦ ਆਪ ਮੁਖਨ ਪਹਿਰੀ ਤੈ ਮਨ ਤੇ ਸਿਮਰ ਕਿਉਂ ਹਾਰਸ ਕੀਤਾ ਜੇ ਪ੍ਰਸਾਦ ਅਸਲ ਹਸਤ ਅਸਵਾਰੇ ਮਨ ਤੇ ਪ੍ਰਭੂ ਕਬੂ ਨਾਮੇ ਸਾਰੇ ਜੇ ਪ੍ਰਸਾਦ ਬਾਗ ਮਿਲਕ ਧਨਾਰਾ ਪ੍ਰੋਇ ਪ੍ਰਭ ਆਪਣੇ ਮਨਾ ਜਿਨ ਤੇਰੀ ਮਨ ਬਨਤ ਬਨਾਈ ਉਠਤ ਬੈਠਤ ਸਤ ਸਹਿ ਧਿਆਈ ਸਹਿ ਧਿਆਏ ਜੋ ਏਕ ਲਖੈ ਕੀ ਹਾਂ ਮਹਾਂ ਨਾਨਕ ਤੇਰੀ ਲਖੈ ਜੇ ਪ੍ਰਸਾਦ ਕਰਿਆ ਮਨ ਬਹੁਦਾਨ ਮਨ ਆਪ ਕਰ ਕਰਤ ਸਕਾ ਧਿਆਨ ਪ੍ਰਸਾਦ ਤੂੰ ਆਚਾਰ ਬਿਮਾਰੀ ਤਿਸ ਪ੍ਰਭ ਕਉ ਸਾਸ ਸਾਸ ਚਿਤਾਰੀ ਜੇ ਪ੍ਰਸਾਦ ਰਾ ਸੁੰਦਰ ਰੂਪ ਸੋ ਪ੍ਰਭ ਸਿਮਰੋ ਸਦਾ ਅਨੂਪ ਜੇ ਪ੍ਰਸਾਦ ਤਿਨੀ ਕੀ ਜਾਤ ਸੋ ਪ੍ਰਭ ਸਿਮਰੋ ਸਦਾ ਦਿਨ ਰਾਤ ਜੇ ਪ੍ਰਸਾਦ ਤਿਨੀ ਪਤ ਰਹਿ ਗੁਰ ਪ੍ਰਸਾਦ ਨਾਨਕ ਜਸ ਕਹੈ ਜੇ ਪ੍ਰਸਾਦ ਸੁਨ ਹੈ ਕਰਨ ਨਾਦ ਜੇ ਪ੍ਰਸਾਦ ਪੇਖੈ ਸਮਾਦ ਪ੍ਰਸਾਦ ਬੁਲ ਹੈ ਅੰਮ੍ਰਿਤ ਰਸਨਾ ਜੇ ਪ੍ਰਸਾਦ ਸੁਖ ਸਹਿ ਜੇ ਵਸਨਾ ਜੇ ਪ੍ਰਸਾਦ ਅਨੰਦ ਕਰ ਤਲ ਹੈ ਜੇ ਪ੍ਰਸਾਦ ਸੰਪੂਰਨ ਬਲ ਹੈ ਜੇ ਪ੍ਰਸਾਦ ਪਰੰਗਤ ਪਾਵ ਹੈ ਜੇ ਪ੍ਰਸਾਦ ਸੁਖ ਸਹਿ ਜੇ ਸਮਾਵ ਹੈ ਐਸਾ ਪ੍ਰਭ ਤਿਆਗ ਅਵਰ ਕਤ ਲਾਗੋ ਗੁਰ ਪ੍ਰਸਾਦ ਨਾਨਕ ਮਨ ਜਾਗੋ ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ ਤਿਸ ਪ੍ਰਭ ਕੋ ਮੂਲ ਨ ਮਨ ਹੋ ਵਿਸਾਰ ਜੇ ਪ੍ਰਸਾਦ ਤੇਰਾ ਪ੍ਰਤਾਪ ਜੇ ਮਨ ਮੂਡ ਪ੍ਰਸਾਦ ਰੇ ਕਾਰਜ ਪੁਰੈ ਤਸੈ ਜਾਣ ਮਨ ਸਦਾ ਹਜੂਰੀ ਜੇ ਪ੍ਰਸਾਦ ਤੂੰ ਭਾਵੈ ਸਾਚ ਮੇਰੇ ਮਨ ਮੇਰੇ ਤੂੰ ਤਾਂ ਸਿਉ ਰਾਚ ਹੇ ਪ੍ਰਸਾਦ ਸਭ ਕੀ ਗਤ ਹੋਏ ਨਾਨਕ ਜਾਪ ਜਪੈ ਜਪ ਸੋਏ
ਆਪਣੇ ਪਾਏ ਜਪੈ ਸੋ ਨਾਉ ਆਪ ਗਾਵਾਏ ਸੋ ਹਰਿ ਗੁਣ ਗਾਓ ਬ੍ਰਹਮ ਕਿਰਪਾ ਤੇ ਹੋਏ ਪ੍ਰਕਾਸ਼ ਪ੍ਰਭੁ ਦੇ ਆਤੇ ਕਮਲ ਵਿਗਾਸ ਪ੍ਰਭ ਸੁਪਰ ਸਨ ਵਸੈ ਮਨ ਸੋਏ ਪ੍ਰਭ ਦਇਆ ਤੇ ਮਤ ਭੂਤਨ ਹੋਏ ਸਰਬ ਨਿਗਰ ਪ੍ਰਭ ਤੇਰੀ ਮਾਇਆ ਆਪੋ ਕਛੁ ਨ ਕਿਨ ਮੂਲ ਲਇਆ ਜਿ ਜਿਤ ਲਾਭੋ ਤਿਤ ਲਗ ਹੈ ਹਰਿ ਨਾਥ ਸੋ ਨਾਨਕ ਕਿਨ ਕੈ ਕਛੁ ਨ ਹਾਥ ਸਲੋਕ ਅਗਨ ਅਗਾਧ ਪਾਰ ਬ੍ਰਹਮ ਸੋਏ ਜੁਜੁ ਕਹੈ ਸੁਮੁਖਤਾ ਹੋਏ ਸੁਨ ਮੀਤਾ ਨਾਨਕ ਬਿਨ ਮੰਤਾ ਸਾਧ ਨਾਗੀ ਅਚਰਜ ਕਥਾ ਅਸ਼ਟਪਦੀ ਸਾਧਕ ਸੰਗਮ ਭੂਜਲ ਹੋਤ ਸਾਧ ਸੰਗਮਨ ਸਗਲੀ ਹੋਤ ਸਾਧਕ ਸੰਗਮ ਟੈ ਅਭਿਮਾਨ ਸਾਧਕ ਸੰਗ ਪ੍ਰਗਟੈ ਸੁਗਿਆਨ ਸਾਧਕ ਸੰਗ ਬੁਝੈ ਪ੍ਰਭ ਨੀਰਾ ਸਾਧ ਸੰਗ ਸੁਭ ਸੰਬੋਧਨ ਬੇਰਾ ਸਾਧਕ ਸੰਗ ਪਾਏ ਨਾਮ ਰਤਨ ਸਾਧਕ ਸੰਗ ਏਕ ਉਪਰ ਜਤਨ ਸਾਧਕ ਮਹਿਮਾ ਵਰਨੇ ਕੌਣ ਪਰਾਨੇ ਨਾਨਕ ਸਾਧਕ ਸੋਭਾ ਬ੍ਰਹਮਾਏ ਸਮਾਨੀ ਸਾਧਕ ਸੰਗ ਗੋਚਰ ਮਿਲੈ ਸਾਧਕ ਸੰਗ ਸਦਾ ਪ੍ਰਫੁੱਲੈ ਸਾਧਕ ਸੰਗ ਆਵੇ ਬਸ ਪੰਚਾ ਸਾਧ ਸੰਗ ਅੰਮ੍ਰਿਤ ਰਸ ਪੂੰਚਾ ਸਾਧ ਸੰਗ ਹੋਏ ਸਭ ਕੀ ਰੇਨ ਸਾਧਕ ਸੰਗ ਮਨੋਹਰ ਬੈਨ ਸਾਧਕ ਸੰਗ ਨ ਖਤਮ ਧਾਵੈ ਸਾਧ ਸੰਗ ਸਿਰ ਮਨ ਪਾਵੈ ਸਾਧਕ ਸੰਗ ਮਾਇਆ ਤੇ ਭਿੰਨ ਸਾਧ ਸੰਗ ਨਾਨਕ ਪ੍ਰਭ ਸੁਮਿਰ ਸੰਗ ਸਾਧ ਸੰਗ ਦੁਸ਼ਮਨ ਸਾਮੀਤ ਸਾਧੂ ਕੈ ਸੰਗ ਮਹਾਪੁਨੀਤ ਸਾਧ ਸੰਗ ਕਿਸੋ ਨਿਰ ਪੈਰ ਸਾਧਕ ਸੰਗ ਮੈਂ ਵੀ ਕਰ ਪੈਰ ਸਾਧਕ ਸੰਗ ਨਾਨੀ ਕੋ ਮੰਦਾ ਸਾਧ ਸੰਗ ਜਾਨੇ ਬ੍ਰਹਮਾਨੰਦਾ ਸਾਧਕ ਸੰਗ ਨਾਨੀ ਹੋ ਤਾਪ ਸਾਧਕ ਸੰਗ ਤਜੈ ਸੰਗ ਆਪ ਆਪੇ ਜਨ ਸਾਧ ਵਡਾਈ ਨਾਨਕ ਸਾਧ ਪ੍ਰਭੂ ਮਨ ਆਈ ਸਾਧਕ ਸੰਗ ਲੰਗਰ ਨੂੰ ਧਾਵੈ ਸਾਧਕ ਸੰਗ ਸਦਾ ਸੁਖ ਪਾਵੈ ਸਾਧ ਸੰਗ ਬਸਤਾ ਕੋ ਚਰਨ ਹੈ ਸਾਧੂ ਕੈ ਸੰਗ ਹਜ਼ਰ ਸਹੈ ਸਾਧਕ ਸੰਗ ਬਸੈ ਨਾ ਉੱਚੈ ਸਾਧੂ ਕੈ ਸੰਗ ਮਹਿਲ ਪਹੁੰਚੈ ਸਾਧਕ ਸੰਗ ਜੁੜੈ ਸਭ ਧਰਮ ਸਾਧਕ ਸੰਗ ਕੇਵਲ ਪਾਰ ਬ੍ਰਹਮ ਸਾਧਕ ਸੰਗ ਪਾਏ ਨਾਮ ਨਿਧਾਨ ਨਾਨਕ ਸਾਧੂ ਕੈ ਗੁਰਬਾਨ ਸਾਧਕ ਸੰਗ ਸਭ ਕੋ ਲੋਗ ਧਾਰੈ ਸਾਧ ਸੰਗ ਸਾਜਨ ਮੀਤ ਪਟਾ ਮਨੀ ਸਤਾਰੈ ਸਾਧੂ ਕੈ ਸੰਗ ਸੋ ਧਨ ਪਾਵੈ ਜਿਸ ਧਨ ਕੇ ਸਭ ਕੋ ਬਰਸਾਵੈ ਸਾਧ ਸੰਗ ਧਰਮ ਰਾਏ ਕਰੇ ਸੇਵਾ ਸਾਧਕ ਸੰਗ ਸੋਭਾ ਸੁਖ ਦੇਵਾ ਸਾਧੂ ਕੈ ਸੰਗ ਭਾਵ ਪਲਾਇਨ ਸਾਧ ਸੰਗ ਅੰਮ੍ਰਿਤ ਗੁਣ ਗਾਇਨ ਸਾਧਕ ਸੰਗ ਸਰਬ ਥਾਨ ਗਮ ਨਾਨਕ ਸਾਧਕ ਸੰਗ ਸਫਲ ਜਨਮ ਸਾਧਕ ਸੰਗ ਨਹੀਂ ਕਛਕਾਲ ਦਰਸ਼ਨ ਭੇਟ ਤੁਰੋਤ ਨਿਹਾਲ ਸਾਧਕ ਸੰਗ ਗੁਰਮੁਖਤ ਹਰੈ ਸਾਧਕ ਸੰਗ ਨਰਕ ਪਰ ਹਰੈ ਸਾਧਕ ਸੰਗ ਹੀ ਨਾਮ ਸੁਵੇਲਾ ਸਾਧ ਸੰਗ ਵਿਚੋਦ ਹਰ ਮੇਲਾ ਜੋ ਇੱਛਾ ਸੋਈ ਫਲ ਪਾਵੈ ਸਾਧਕ ਸੰਗ ਨੰਦਰ ਕਰ ਗਾਵੈ ਪਰ ਬ੍ਰਹਮ ਸਾਗਰ ਗਵੈਸੈ ਨਾਨਕ ਉਦਰੈ ਸਾਧ ਸੰਗ ਰਸੈ ਸਾਧਕ ਸੰਗ ਸੁਨੋ ਹਰਿ ਨਾਉ ਸਾਧ ਸੰਗ ਹਰ ਕੇ ਗੁਣ ਗਾਉ ਸਾਧਕ ਸੰਗ ਨ ਮਨ ਤੇ ਵਿਸਰੈ ਸਾਧ ਸੰਗ ਸਰ ਪਰ ਨਿਸਤਰੈ ਸਾਧਕ ਸੰਗ ਲਗੈ ਬ੍ਰਹਮੇਥਾ ਸਾਧੂ ਕੈ ਸੰਗ ਘਟ ਘਟ ਬੀਠਾ ਸਾਧ ਸੰਗ ਭਇ ਆਗਿਆਕਾਰੀ ਸਾਧ ਸੰਗਤ ਭਇ ਹਮਾਰੀ ਸਾਧ ਸੰਗ ਸਾਧਕ ਸੰਗ ਮਿਟੈ ਸਭ ਰੋਗ ਨਾਨਕ ਸਾਧ ਭੇਟੇ ਸੰਯੋਗ ਸਾਧੀ ਮਹਿਮਾ ਭੇਦਨਾ ਜਨਮੈ ਜੇਤਾ ਸੁਣੈ ਤੇ ਤਾ ਪ੍ਰਗਿਆਨੈ ਸਾਧਕੀ ਉਪਮਾ ਤੇ ਗੁਣ ਤੇ ਦੂਰ ਸਾਧਕੀ ਉਪਮਾ ਰਹੀ ਭਾਰ ਦੂਰ ਸਾਧਕੀ ਸੋਭਾ ਕਾ ਨਾ ਹੀ ਅੰਤ ਸਾਧਕੀ ਸੋਭਾ ਸਦਾ ਬੇਅੰਤ ਸਾਧਕੀ ਸੋਭਾ ਉੱਚ ਤੇ ਉੱਚੀ ਸਾਧਕੀ ਸੋਭਾ ਉੱਚ ਤੇ ਉੱਚੀ ਸਾਧਕੀ ਸੋਭਾ ਸਾਧ ਬਣੇ ਆਈ ਨਾਨਕ ਸਾਧ ਪ੍ਰਭੇ ਨਾ ਭਾਈ ਸਲੋਕ
ਬ੍ਰਹਮ ਗਿਆਨੀ ਕਾ ਸਰਵ ਆਕਾਰ
ਗਿਆਨੀ ਕੀ ਸੋ ਬ੍ਰਹਮ ਗਿਆਨੀ ਬਣੀ ਨਾਨਕ ਬ੍ਰਹਮ ਗਿਆਨੀ ਸਭ ਕਾ ਹਰੀ ਸਰੋਗ ਉਰ ਧਾਰੈ ਜੋ ਅੰਤਰ ਨਾਮ ਸਰਬ ਮੈਂ ਲਿਖੈ ਭਗਵਾਨ ਨਿਮਖ ਨਿਮਖ ਠਾਕੁਰ ਨਮਸਕਾਰੈ ਨਾਨਕੋ ਅਪਰਸ ਸਗਲ ਨਿਸਤਾਰੈ ਅਸ਼ਟਪਦੀ ਮਿਥਿਆ ਨਾਹੀ ਰਸਨਾ ਪਰਸ ਮਨ ਪ੍ਰੀਤ ਨਿਰੰਜਨ ਦਰਸ ਪਰ ਤ੍ਰੈ ਰੂਪ ਨਾ ਭੇਖੈ ਨੇਤਰ ਸਾਧਵੀ ਪਹਿਲ ਸੰਤ ਸੰਗ ਹੇਤ ਕਰਨ ਨਾ ਸੁਣੈ ਕਹੋ ਕੀ ਨਿੰਦਾ ਸਤਿ ਗਨ ਆਪਸ ਕੋ ਮੰਦਾ ਗੁਰਪੁਰ ਸਰ ਵਿਖਿਆ ਪਰ ਹਰੈ ਮਨ ਕੀ ਬਾਸਨਾ ਮਨ ਤੇ ਕਰੈ ਇੰਦਰੀ ਜਿਤ ਪੰਚ ਦੋਗ ਤੇ ਰਹਿਤ ਨਾਨਕ ਗੁਣ ਵਧੇ ਕੋ ਐਸਾ ਵਰਸ ਵੈਸਨੋ ਸੋ ਜੇ ਸੋ ਪਰ ਸੋ ਪਰ ਸਨ ਬਿਸਨ ਕੀ ਮਾਇਆ ਤੇ ਹੋਏ ਭਿੰਨ ਕਰਮ ਕਰਤ ਹੋਵੈ ਨਿਹ ਕਰਮ ਤਿਸ ਵੈਸਨੋ ਕਾ ਕਰਮ ਧਰਮ ਕਹੋ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸਗਰਾਚੈ ਮਨ ਧਨ ਅੰਤਰ ਸਿਮਰਨ ਗੋਪਾਲ ਸਭ ਪਰਮੋਹਤ ਕਿਰਪਾਲ ਆਪ ਦ੍ਰਿੜੈ ਵਰੈ ਨਾਮ ਜਪਾਵੈ ਨਾਨਕ ਵੈਸਨੋ ਪਰਮ ਗਤ ਪਾਵੈ ਗਉਤੀ ਭਗਵੰਤ ਭਗਤ ਕਾ ਰੰਗ ਸਗਲ ਤਿਆਗੈ ਦੁਸ਼ਟ ਕਾ ਸੰਗ ਮਨ ਤੇ ਵਿਸੈ ਸਗਲਾ ਭਰਮ ਕਰ ਪੂਜੈ ਸਗਲ ਪਾਰ ਬ੍ਰਹਮ ਸਾਧ ਸੰਗ ਬਾਪਾ ਮਲ ਹੋਵੈ ਜਿਸ ਭਗਵਤੀ ਕੀਮਾ ਜੋ ਉੱਤਮ ਹੋਵੈ ਭਗਵੰਤ ਕੀ ਟਹਿਲ ਕਰੈ ਨਿਤ ਨੀਤ ਮਨ ਤਨ ਰੱਖੈ ਵਿਸਨ ਪ੍ਰੀਤ ਹਰਿ ਕੇ ਚਰਨ ਹਿਰਦੈ ਵਿਸਾਰੈ ਨਾਨਕ ਐਸਾ ਭਗਵਤੀ ਭਗਵੰਤ ਕੋ ਪਾਵੈ ਸੋ ਪੰਡਿਤ ਜੋ ਮਨ ਪ੍ਰਭੁਦੈ ਰਾਮ ਨਾਮ ਰਾਮ ਨਾਮ ਸਾਰ ਰਸ ਪੀਵੈ ਉਸ ਪੰਡਿਤ ਕੇ ਉਪਦੇਸ਼ ਜਗ ਜੀਵੈ ਹਰ ਕੀ ਕਥਾ ਹਿਰਦੈ ਵਸਾਵੈ ਸੋ ਪੰਡਿਤ ਫਿਰ ਜੋ ਨ ਆਵੈ ਬੇਰ ਪੁਰਾਣ ਸਿਮਰਤ ਬੁਜੈ ਮੂਲ ਸੁਖ ਮੈਂ ਧਨ ਸਥੂਲ ਚੌਬਰ ਨਾਮੋ ਦੇ ਉਪਦੇਸ਼ ਨਾਨਕ ਉਸ ਪੰਡਿਤ ਕੋ ਸਦਾ ਆਦੇਸ਼ ਬੀਜ ਮੰਤਰ ਸਰਵ ਕੋ ਗਿਆਨ ਚੌਬਰ ਨਾਮੈ ਜਪੈ ਕੋ ਨਾਮ ਜੋ ਜੋ ਜਪੈ ਤਿਸ ਕੀ ਗਤ ਹੋਏ ਸਾਧ ਸੁਣ ਪਾਵੈ ਜਨ ਕੋਏ ਪਰ ਕਿਰਪਾ ਅੰਤਰ ਉਰ ਧਾਰੈ ਪਸ ਪ੍ਰੇਤ ਮੋਦ ਪਾਤਰ ਕੋ ਤਾਰੈ ਸਭ ਰੋਗਾ ਔਗਦ ਨਾਮ ਕਲਿਆਣ ਮੰਗਲ ਗੁਣ ਗਾਮ ਕਾਬੂ ਜੁਗਤ ਕਿਤੇ ਨਾ ਪਾਈਐ ਧਰਮ ਨਾਨਕ ਤਿਸ ਮਿਲੈ ਜਿਸ ਵਿਦਿਆ ਦੁਰ ਕਰਮ ਮਨ ਮਰਨ ਕਾ ਨਿਵਾਸ ਤਿਸ ਕਾ ਨਾਮ ਸਤਿ ਰਾਮਦਾਸ ਵਾਤਮ ਰਾਮ ਤਿਸ ਨਗਰੀ ਆਇਆ ਦਾਤ ਸੰਤਨ ਭਾਏ ਤਿਨ ਪਾਇਆ ਸਦਾ ਨਿਕਟ ਨਿਕਟ ਹਰ ਜਾਨ ਸੋ ਦਾਸ ਕਰ ਗਿਆ ਪ੍ਰਵਾਨ ਆਪਣੇ ਦਾਸ ਕੋ ਆਪ ਕਿਰਪਾ ਕਰੈ ਤਿਸ ਦਾਸ ਕੋ ਸਭ ਸੋ ਜੀ ਕਰੈ ਸਗਲ ਸੰਗ ਆਤਮ ਉਦਾਸ ਐਸੀ ਜੁਗਤ ਨਾਨਕ ਰਾਮਦਾਸ ਪ੍ਰਭੀ ਆ ਗਿਆ ਆਤਮੇ ਤਾਵੈ ਜੀਵਨ ਮੁਖ ਸੋ ਕਹਾਵੈ ਤੈਸਾ ਹਰਿ ਕੋ ਤੈਸਾ ਅਨੁਸ਼ੋਕ ਸਦਾ ਮੈਂ ਤੈ ਨਹੀਂ ਵਿਯੋਗ ਤੈਸਾ ਸੁਵਰਨ ਤੈਸੀ ਉਸ ਪਾਟੀ ਤੈਸਾ ਅੰਮ੍ਰਿਤ ਤੈਸੀ ਬਿਨ ਪਾਟੀ ਤੈਸਾ ਮਾਨ ਤੈਸਾ ਅਭਿਮਾਨ ਤੈਸਾ ਰੰਗ ਤੈਸਾ ਰਾਜਾਨ ਜੋਗ ਤਾਏ ਸਾਈ ਜੁਗਤ ਨਾਨਕੋ ਪੁਰਖ ਕਹੀਐ ਜੀਵਨ ਮੁਕਤ ਬਾਹਰ ਰੁਕੇ ਸਗਲੇ ਠਾਓ ਜਿਤ ਜਿਤ ਘਰ ਰਾਖੈ ਤੈਸਾ ਕਰ ਨਾਮ ਆਪੇ ਕਰਨ ਕਰਾਵਣ ਜੋਗ ਪ੍ਰਭਾਵੈ ਸੋਇ ਫਲ ਭੋਗ ਪਸਰਿਓ ਆਪ ਹੋਇ ਅਨੰਤ ਰੰਗ ਲਖੇ ਨਾ ਜਾਏ ਪਾਰ ਬ੍ਰਹਮ ਕੀ ਰੰਗ ਜੈ
ਐਸੀ ਮਤ ਦੇ ਤਹਿਸਾ ਪ੍ਰਗਾਸ ਪਰ ਨਮਕਰਤਾ ਵਿਨਾਸ ਸਦਾ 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 ਦਿਆਲ ਸਿਮਰ ਸਿਮਰ ਨਾਨਕ ਭਏ ਨਿਹਾਲ ਸਲੋਕ ਪੁਸਤਕ ਕਰਹਿ ਅਨੇਕ ਜਨ ਸਭ ਬਲਿਹਾਰ ਨੇ
ਕਿਰਪਾ ਜਿਸਕੇ ਗੁਰਦੈ ਗਰੀਬ ਸਾਗ ਨਾਨਕੀ ਨਾਮ ਮੁਕਤ ਆਇ।
ਸਭ ਤੇ ਆਪ ਹੋਂ ਦਾ ਨਿਰਭਲਵੰਤ ਮੈਂ ਜਾਏ ਪਸਮੰਤ ਕਿਸੈ ਨਾ ਬਧੇ ਆਪ ਹੰਕਾਰੀ ਧਰਮ ਰਾਏ ਤਿਸ ਕਰੇ ਗੁਹਾਰੀ ਗੁਰਪੁਰ ਸਾਧੁ ਜਗ ਨ ਮਿਟੇ ਅਭਿਮਾਨ ਸੋ ਜਨ ਨਾਨਕ ਦਰਗਹਿ ਪ੍ਰਵਾਨ ਕੋਟ ਕਰਮ ਕਰੇ ਹੋਂ ਧਾਰੇ ਸ਼ਰਮ ਪਾਵੈ ਸਗਲੇ ਫਿਰ ਖਾਰੇ ਅਨੇਕ ਤਪੱਸਿਆ ਕਰੇ ਹੰਕਾਰ ਨਰਕ ਸੁਰਗ ਫਿਰ ਫਿਰ ਅਵਤਾਰ ਅਨੇਕ ਜਤਨ ਕਰਾ ਤਮ ਨਹੀਂ ਦਰਗੈ ਹਰ ਦਰਗੇ ਕੋ ਕੈਸੇ ਕਰੇ ਆਪਸ ਕੋ ਜੋ ਭਲਾ ਕਹਾ ਪਿਆ ਭਲਾਈ ਨਿਕਣ ਆਵੈ ਸਭ ਕੀ ਰਿਣ ਜਾ ਕਾ ਮਨ ਹੋਏ ਕਹੋ ਨਾਨਕ ਤਾਂ ਕਿ ਦਿਨ ਬਲ ਸੋਏ ਤਾਂ ਜਪ ਲੱਗ ਜਾਂਦੇ ਹੋਏ ਤੇ ਕੱਚ ਹੋਏ ਤਾਂ ਵਿਸ਼ਕੋ ਸੁਖ ਨਾ ਨਹੀਂ ਹੋਏ ਜਾਵੇ ਜਾਂਦੇ ਮੈਂ ਕਿਸ ਕਰਤਾ ਤਾਂ ਬੜਾ ਕਰ ਕੇ ਜੋ ਹਰੀ ਕੋ ਵੈਰੀ ਮੀਤ ਜਬ ਧਾਰੈ ਕੋ ਵੈਰੀ ਮੀਤ ਸਾਧਕ ਦੁਖਨਾ ਨੀਤ ਸਾਧਕ ਦੁਖਨਾ ਨੀਤ ਸਾਧ ਲੋਕੀ
ਕਾ ਨਾਮ ਕਮਾਏ ਨਾ ਜਨਨ ਪਾਏ ਨਾ ਹੋਏ ਪੀ ਗਤ ਪਾਏ ਸਾਧਨ ਨਿੰਦਕ ਮਹਾਂ ਦਾਈ ਸਾਧਨ ਨਿੰਦਕ ਤਿੰਨ ਗਨ ਪਾਏ ਸਾਧਨ ਨਿੰਦਕ ਮਹਾਂ ਦਿਆ ਦਾਉ ਸਾਧਨ ਨਿੰਦਕ ਪਰਮੇਸ਼ਰ ਮਾਰਾ ਸਾਧਨ ਨਿੰਦਕ ਦਾ ਤਈ ਨਾ ਸਾਧਨ ਨਿੰਦਕ ਦੁਖਿਆ ਦੀਨਾ ਸਾਧਨ ਨਿੰਦਕ ਸਾਰੂਪ ਸਾਧਨ ਨਿੰਦਕ ਸਦਾ ਵਿਯੋਗ ਸਾਧਨ ਨਿੰਦਕ ਦੁਖ ਮਨੋਕ ਨਾ ਸੰਨ ਭਾਏ ਨਾ ਉਸਕਾ ਵੀ ਵਿਮੋਕਾ ਸਾਧਨ ਦੁਖੀ ਸਦਾ ਪ੍ਰਾਇਤ ਸਾਧਨ ਰੋਗੀ ਕਿਸੇ ਕਾ ਨਿਮਿਤ ਸਾਧਨ ਰੋਗੀ ਮੋਕਾ ਲਗ ਸਾਧਨ ਦੁਖੀ ਕੋ ਸਭ ਜਾਗ ਸਾਧਨ ਰੋਗੀ ਮਹਾਂਕਾਰੀ ਸਾਧਨ ਰੋਗੀ ਸਦਾ ਪ੍ਰਕਾਰੀ ਸਾਧਨ ਰੋਗੀ ਜਨਮ ਮਨ ਸਾਧਨ ਦੁਖਨ ਛੋਟੇ ਡਰਾਏ ਸਾਧਨ ਦੁਖੀ ਕੋ ਨਾ ਹੀ ਨਾਮ ਸੰਨ ਭਾਏ ਨਾ ਲਈ ਮਲਾਏ ਸਾਧਨ ਰੋਗੀ ਆਤਮੀ ਦੇ ਟੁੱਟੈ ਸਾਧਨ ਰੋਗੀ ਕਨੇ ਕਾਰਨਾ ਪਹੁੰਚੈ ਸਾਧਕ ਰੋਗੀ ਕੋ ਧਿਆਨ ਵਰਮਾਈ ਹੈ ਸਾਧਾ ਰੋਗੀ ਉਡੜ ਪਾਈ ਹੈ ਸਾਧਾ ਰੋਗੀ ਅੰਦਰ ਦੇ ਤੋਤਾ ਜੋ ਸਾਧਕ ਨਾ ਮਰਦ ਕੀ ਲੋਤਾ ਸਾਧਕ ਰੋਗੀ ਕੀ ਡਰਕ ਸੁਣਾਈ ਆਪਣ ਵੀ ਡਾਂਟੇ ਕਾਏ ਸਾਧਕ ਰੋਗੀ ਕੋ ਆਪਣ ਰਾਖਣ ਹਾਰ ਨਾ ਪਸੰਦ ਭਾਏ ਤਾਂ ਲਏ ਪਾਰ ਰਾਧਾ ਰੋਗੀ ਆਂਗਲ ਲਾਏ ਜਾਂ ਮੋਹਨ ਮਸਲੀ ਤਬੜਾਏ ਸਾਧਾ ਰੋਗੀ ਭੋਗਾ ਨਹੀਂ ਲਾਜੈ ਜੋ ਪਾਉ ਕੀ ਤਨ ਨਹੀਂ ਪ੍ਰਾਪੈ ਸਾਧਾ ਰੋਗੀ ਸੁਧਾ ਕੇਲਾ ਜੋ ਗਵਾੜ ਉਤਲ ਕੀ ਪ੍ਰਮਾਣ ਠੇਲਾ ਸਾਧਾ ਰੋਗੀ ਧਨ ਜਲੈ ਤੋ ਸਾਧਾ ਰੋਗੀ ਸਨ ਮਿਲਿਆ ਕੈਤ ਕਹਿਤਾ ਨੰਦਕਾ ਦੌੜੀ ਪਾਇਆ ਨਾਨਕ ਦੁੱਧ ਪਾਏ ਸੋਈ ਦਿਆ ਸਾਧਾ ਰੋਗੀ ਬਿਗੜ ਰੂਪ ਹੋਇ ਜਾਏ ਸਾਧਕ ਰੋਗੀ ਗੋਡਰ ਕਾ ਮਿਲਾ ਸਜਾਏ ਸਾਧਾ ਰੋਗੀ ਸਦਾ ਸਗਾਈਆ ਸਾਧਾ ਰੋਗੀ ਨਾਮ ਹਰਿ ਨਾਮ ਜਪਾਈਆ ਸਾਧਾ ਰੋਗੀ ਕੀ ਪੂਜਨਾ ਸਾਹ ਸਾਧਾ ਰੋਗੀ ਉਤਲੈ ਨਰਾਸਾ ਸਾਧਾ ਦੁਖਨਾ ਅੰਦਰੈ ਕਾ ਕੋਈ ਜੈਸਾ ਭਾਵੈ ਤੈਸਾ ਕੀ ਹੋਇ ਅਯਾ ਕਰਤਨ ਮੇਟਾ ਕੋਈ ਨਾਨਕ ਜਾਣੈ ਸੱਚਾ ਸੋਇ ਸਾਵਣ ਦਾਗੇ ਹੋ ਕਾ ਨਿਹਾਰ ਸਦਾ ਦਾ ਤੇ ਕੋ ਨਮਸਕਾਰ ਕਲਾਉ ਕੀ ਉਦਰ ਕਰੋ ਦਿਨ ਰਾਤ ਸਿੱਧਿਆ ਗੁਰਸਾਹ ਵਿਰਾਸ ਸਭ ਕਿਸਮਤੀ ਨੇ ਕਾ ਕੀਆ ਜੈਸਾ ਕਰ ਤੈਸਾ ਕੋ ਦਈਆ ਆਪਣਾ ਕੀ ਲਵ ਕਾ ਨਿਹਾਰ ਦੂਸਰ ਕੌਣ ਕਹਿ ਵਿਚਾਰ ਜਿਨੋ ਕਿਰਪਾ ਕਰੇ ਤਸਵਾਪਨਾ ਦੇ ਬੜ ਭਾਗੀ ਨਾਨਕ ਜਨ ਸੇ ਸਲੋਕ ਤਜੋ ਸਿਆਨ ਸੁਜਨੋ ਸਿਮਰੋ ਹਰਿ ਰਾਏ ਏਕ ਆਸਰ ਮਨ ਰਖੋ ਨਾਨਕ ਦੁਖ ਪਰਮ ਪਵਡਾਏ ਆਠ ਮਨੀ ਮਾਨੋ ਕੀ ਟੇਗਾ ਬ੍ਰਿਧੀ ਸਭ ਜਾਨੋ ਦੇਵਨ ਕੋਈ ਕਹਿ ਭਗਵਾਨ ਜਸ ਕਾ ਦੀਆ ਰਹਿ ਕਾਏ ਬਹੁਨ ਤ੍ਰਿਣਾ ਲਾਟੈ ਆਏ ਮਹਾਰਾ ਲਾਗੇ ਕੁਆ ਕੋ ਮਾਨੋ ਕਹਿ ਕਿਸਮਾਈ ਹਾਥ ਤਿਸ ਕਾ ਹੁਕਮ ਕੋ ਸਗੋਈ ਤਿਸ ਕਾ ਨਾਮ ਰੱਖੋ ਕੰਡ ਕਰੋਈ ਸਿਮਰ ਸਿਮਰੋ ਸਿਮਰ ਬ੍ਰਹਮ ਸੋਈ ਨਾਨਕ ਬਿਗਨ ਲਾਗੈ ਕੋਈ ਇੱਕ
ਸੇਵ ਸੋ ਕੀ ਜਾਣੈ ਨਾਮ ਸੰਗ ਜਲ ਕਾ ਮਨ ਮਾਨਿਆ ਨਾਨਕ ਦਿਨ ਨਰਨ ਜਨ ਜਾਣਿਆ ਗੁਰ ਪ੍ਰਸਾਦ ਆਪਣਾ ਸੋਚਾ ਤਰਕੇ ਜਾਣੋ ਤ੍ਰਿਸਨਾ ਗੁਰਜਾ ਸਾਰ ਸੰਗ ਹਰ ਹਰ ਜਗਤ ਤੋ ਸਾਰ ਲੋਕੇ ਉਹ ਹਰ ਜਨ ਰਹਿ ਤੋ ਆਦਰ ਕੀ ਮੰਗੇ ਲੁਕਿਆ ਹਨ ਗ੍ਰਹਿ ਨਮਨ ਸੋਈ ਨਿਰਵਾਣ ਏਕ ਉਪਰ ਜਨ ਕੀ ਆਸਾ ਤਰਕੇ ਕਟਿਆ ਜਨ ਕੀ ਭਾਸਾ ਕਾਰ ਮੰਗੇ ਜਸਾਨ ਭੋਗ ਨਾਨਕ ਕਿਸਨ ਲਾਗੇ ਲੋਕ ਜਿਸ ਤੋਂ ਹਰ ਮਨ ਚਿਤ ਆਵੈ ਸੋ ਸੰਤ ਸੋਈ ਲਾਣੈ ਦਲਾਵੈ ਜੇ ਭਰਾਵਨਾ ਕਿਰਪਾ ਕਰੈ ਸੋ ਸੇਵਕੋ ਕਹਿ ਜਿਕਰੈ ਜੈਸਾ ਸੰਤ ਸੰਤ ਰਖਾਇ ਆਪਣੇ ਕਾਰਜ ਮੈਂ ਆਪ ਸਮਾਇਆ ਸੋਧਨ ਸੋਧਨਾ ਸੋਧਨ ਸੀਟਿਆ ਗੁਰ ਪ੍ਰਸਾਦ ਨਾ ਤਸਾ ਪੂਜਿਆ ਜਲ ਕੇ ਗੋਤਾ ਸਭ ਕੁਛ ਮੁਮਲ ਨਾਨਕ ਸੋ ਸੁਖਮ ਸੋਈ ਅਰਸੂਲ ਨਹ ਕਰ ਜਨਮ ਨਾ ਕਿਸਮਰ ਆਵਨ ਜਲ ਤਾ ਵੀ ਕਰ ਆਵਨ ਜਾਮ ਦ੍ਰੈਟ ਵਾਂ ਦ੍ਰੈਟ ਆਗਿਆਕਾਰੀ ਤਾਰੀ ਸਤ ਗ੍ਰੈਟ ਆਪੇ ਆਪ ਸਰਲ ਮੈਂ ਆਪ ਆਨਕ ਜੋਤ ਰਚ ਆਪੋ ਤਾਪ ਆਪਣਾ ਸੀ ਨਾਲ ਖੰਡ ਤਾਰਨ ਤਾਰ ਨੂੰ ਬ੍ਰਹਿਮੰਡ ਅਲਾਗਾ ਪੇ ਗੁਰ ਪ੍ਰਤਾਪ ਆਪਣ ਪੰਡ ਨਾਨਕ ਜਾਪ ਜਿਨ ਬ੍ਰਹਮ ਜਾਂਦਾ ਸੋ ਸੋ ਗਾਵੰਤ ਸਗਲ ਸੰਸਾਰ ਉਹਦੇ ਰਤਨ ਮੰਤ ਰਾਮੇ ਸੇਵਕ ਸਗਲ ਉਦਾਰਨ ਰਾਮੇ ਸੇਵਕ ਦੋ ਗੁਰਸਾਰਨ ਆਪੇ ਮੇਲ ਲੈ ਕਿਰਪਾਲ ਗੁਰ ਕਾ ਸਬਦ ਜਪੈ ਨਿਹਾਲ ਹੁਣ ਕੀ ਸੇਵਾ ਸੋਈ ਲਗ ਜਿਸਨੂੰ ਕਿਰਪਾ ਕਰਮ ਪਾਗ ਨਾਮ ਜਪ ਮਾ ਬਿਸਰਾਹੋ ਨਾਨਕ ਤਨ ਗੁਰ ਕੋ ਉਤਮ ਕਰ ਮਾਲ ਜੋਗਤ ਕਰ ਸੁਖਨਾ ਕੈ ਰੰਗ ਸਦਾ ਸਦਾ ਬਸੈ ਅਸੰਗ ਸਹਿਜ ਸੁਭਾ ਹੋਵੇ ਸੋਈ ਕਰਨੇ ਹਰ ਪਸਾਣ ਸੋਏ ਪ੍ਰਭ ਕਾ ਕੀਆ ਜਨਮੀਤ ਬਗਾਨਾ ਜੈਸਾ ਸੰਤ ਸੰਤ ਰਟਾਨਾ ਜੈਸੇ ਉਪਜੇ ਤਸਮਾਇ ਸਮਾਇ ਉਹ ਸੁਖਨ ਦਾਨ ਉਹਨੂੰ ਬਣਾਏ ਆਪ ਸੁਖ ਆਪ ਦੀ ਨੋ ਮਾਤੋ ਨਾਨਕ ਪ੍ਰਭਜਨ ਏਕੋ ਜਾਨੋ ਸਲੋਕਾ ਸਰਬ ਕਲਾ ਭਰਪੂਰ ਪ੍ਰਭ ਬਿਰਤਾ ਜਨ ਨਹਾਰ ਜਾਗਰ ਸਿਮਰ ਉਦਰੀ ਨਾਨਕ ਤਿਸ ਬਲਹਾਰ ਵਟਬਰੀ ਟੋਟੀ ਗਾਨਨ ਹਾਰ ਗੋਪਾਲ ਸਰਬ ਜੀਆ ਆਪੇ ਪ੍ਰਤਪਾਲ ਸਗਲ ਜਿੰਦਾ ਜਿਸ ਮਨਵਾਹੀ ਤਹਤੇ ਬਿਰਤਾ ਕੋਈ ਨਾਈ ਰੇ ਮਨ ਮੇਰੇ ਸਦਾ ਜਾਪ ਅਵਨਾ ਸੀ ਕਰੋ ਆਪੇ ਆਪ ਆਪਨ ਗਿਆ ਕੁਸ ਨਾ ਹੋਏ ਜੇ ਸੋ ਪ੍ਰਾਨੀ ਲੋਚਾ ਕੋਏ ਇਸ ਨੂੰ ਨਾਹੀ ਤੇਰਾ ਕਿਸ ਕਾਮ ਗਤ ਨਾਨਕ ਜਪ ਏਕ ਹਰ ਨਾਮ ਰੋਗ ਬੰਦ ਹੋਏ ਨਾਹੀ ਮੋਗਾ ਪ੍ਰਭ ਕੀ ਜੋਤ ਸਰਲ ਘਟ ਸੋਵਾ ਧਨਵੰਤ ਨਾ ਹੋਈ ਆਪ ਗਰਭ ਜਾਂ ਸੰਕਟ ਤਿਰਕਾਂ ਦੀ ਆਦਰਭ ਅੱਤ ਸੋ ਰੋਜ ਅੱਤ ਸੋ ਰਾਜੇ ਕੋ ਕਹਾਵੈ ਪ੍ਰਭ ਕੀ ਕਲਾ ਬਿਨਾ ਕਰਤਾਵੈ ਜੇ ਕੋ ਹੋਏ ਮੈਂ ਦਤਾਰ ਤਿਸ ਦੇਨ ਹਰ ਜਨ ਗਵਾਰ ਜਿਸ ਗੁਰ ਪ੍ਰਸਾਦ ਉਡੈ ਅਰੋਗ ਨਾਨਕ ਸੋ ਜਨ ਸਦਾ ਅਰੋਗ ਜੋ ਮਨ ਦਲ ਕੋ ਤਾ ਮੈਂ ਦਮਨ ਤਉ ਗੁਰ ਕਾ ਸਬਦ ਮਨ ਅਸ ਦਮਨ ਜੋ ਕਾ ਨਾਮ ਚੜਦਨ ਪ੍ਰਾਣੀ ਗੁਰ ਚਰਨ ਲਗ ਨਿਰਤਨ ਜੋ ਮਨ ਕਾ ਦੀ ਪ੍ਰਗਾਸ ਗੁਰ ਦਰਸ਼ਨ ਦੀ ਮਨ ਹੋਏ ਪ੍ਰਕਾਸ ਜੋ ਮਹਾ ਧਿਆਨ ਮਾਰਗ ਪਾਵੈ ਤਉ ਸਾਧੂ ਸੰਗ ਮਨ ਜੋਤ ਪ੍ਰਗਟਾਵੈ ਤੈਨ ਸੰਤਨ ਕੀ ਪਾਸੋ ਤੋਲ ਨਾਨਕ ਕੀ ਹਾਂ ਦੋ ਜਾ ਬੋਲ ਮਨ ਮੂਰਖ ਕਾਹੀ ਪ੍ਰਲਾਈ ਹੈ
ਲਿਖਿਆ ਪਾਈਆ ਲੋਕ ਸੰਗ ਉਠਾ ਦੇ ਬਨਹਾਰ ਅਵਰ ਦਿਆ ਤੁਧ ਜਦਾਰ ਜੋ ਬਦ ਕਰਾ ਸੋਏ ਸੋ ਮਾਨ ਭੁਲਾ ਕਾਰੇ ਬਿਰਾ ਜਾਨ ਕੌਣ ਬਾਤ ਵਾਈ ਤੇਰਾ ਸੰਗ ਲਾਤਰ ਜੋਲਾ ਲੋਕੀ ਪਤੰਗ ਰਾਮ ਨਾਮ ਜਪੈ ਦੇ ਮਾਰੇ ਨਾਨ ਪਾਸੇ ਦੀ ਕਰ ਜਾਏ ਜਿਸ ਬੰਕਰ ਕੋ ਲੈ ਤੋਂ ਆਇਆ ਰਾਮ ਨਾਮ ਸੰਤਨ ਕਰ ਪਾਇਆ ਤਾਜ ਮਾਨ ਲਿਓ ਮਨੋਲ ਰਾਮ ਨਾਮ ਹੈ ਤੇ ਮਨੋਲ ਲਾਲ ਗੇ ਮਾ ਸੰਤ ਸੰਚਾਰ ਅਵਰ ਤਿਆਗ ਲਿਖਿਆ ਜੰਜਾਲ ਧਨ ਧਨ ਕੈ ਸਭ ਨੋਏ ਮੁਕੁਦ ਲਾਲ ਦਰ ਕੈ ਸੋਏ ਇਹੋ ਉਪਾਰ ਪੈਦਾ ਉਪਾਰ ਹੈ ਨਾਨਕ ਨਾ ਕਰ ਸਾਧ ਬਲਿਹਾਰ ਚਾਰ ਸਾਲ ਕੀ ਤੁਧ ਪੀਓ ਹਰ ਪ੍ਰਸਾਦ ਕੋ ਆਪਣਾ ਜੀਓ ਸਾਧਕ ਤੋਲ ਕਰੋ ਸਨਾਨ ਸਾਧੁ ਪਰਚਾਈਐ ਗੁਰਮਾਨ ਸਾਧ ਸੇਵਾ ਵੜ ਭਾਗੀ ਪਾਈਐ ਸਾਧ ਸੰਗ ਹਰ ਕੀ ਤਨ ਗਾਈਐ ਆਨੰਦ ਬਿਨੰਦੇ ਸਾਧੁ ਰਾਖੈ ਹਰ ਮਨ ਗਾਈ ਅੰਮ੍ਰਿਤ ਰਾ ਚਾਖੈ ਓਟ ਗਈ ਸੰਤੈ ਦਰਵਾਇਆ ਸਾਧੁ ਸੁਖ ਨਾਨਕ ਦੇ ਪਾਇਆ ਵੈਦੇ ਕੋ ਜਵਾਨ ਹਾਰ ਭੁਕੇ ਕੋ ਦੇਵਤਾ ਨਾਰ ਸਭ ਨਾ ਜਾਗੀ ਦ੍ਰਿਸ਼ਟੀ ਮਾਏ ਪੂਰਬ ਲੈ ਜਗਾ ਨੈਣਾ ਪਾਏ ਸਭ ਕਿਰਤ ਕਾਮ ਕਰਨੇ ਜੋਗ ਤਿਸ ਮਨ ਦੂਸਰ ਹੋਆ ਨ ਹੋਗ ਜਪ ਜਨ ਸਦਾ ਸਦਾ ਧਨ ਰਾਣੀ ਸਭ ਜੋਰ ਨਿਰਮਲ ਏ ਕਰਨੀ ਕਰ ਕਰ ਬਾਣੀ ਕੋ ਨਾਮ ਦਈਆ ਨਾਲ ਸੋ ਜਨ ਨਿਰਮਲ ਦਈਆ ਜਾ ਕੇ ਮਨ ਗੁਰ ਕੀ ਪ੍ਰਤੀਤ ਤੇ ਜਨ ਮਾਵੈ ਹੱਥੋ ਜੀਤ ਭਗਤ ਭਾਵ ਸੁਣਿਆ ਤਾ ਲੋਏ ਜਾ ਕੇ ਹਰਦਾ ਇੱਕ ਹੋਏ ਸੱਚ ਗਾਣੀ ਸਦਾ ਕੀ ਰਹਿਤ ਸੱਚ ਹਰਦੇ ਸਾਧ ਮੋ ਕਹਿਤ ਸਾਚੀ ਦ੍ਰਿਸ਼ਟ ਸੱਚ ਆਕਾਰ ਸੱਚ ਵਰਤੇ ਸਾਚਾ ਪ੍ਰਸਾਦ ਪਾਰ ਮੰਜਲ ਸੱਚ ਕਰ ਜਾਤਾ ਨਾਨਕ ਸੋਜਨ ਸੱਚ ਸਮਾਤਾ ਸਲੋਕ ਰੂਪ ਨਾ ਰੇਖਾ ਰੰਗ ਕੈਸਾ ਤ੍ਰੈ ਗੁਣ ਦੀ ਪ੍ਰਭੈਨਾ ਤਿਸੇ ਬਜਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ ਅਠ ਬਰੀ ਆਪਣਾ ਸੀ ਬ੍ਰਹਮਨ ਮੈ ਰਾਗ ਮਾਨੋ ਕੀ ਦੁਖ ਦੇ ਤਿਆਗ ਤੈ ਤੇ ਬਰਾ ਨਾਇਕ ਸਕੋਏ ਸਰਬ ਨਿਰੰਤਰ ਏਕੋ ਸੋਏ ਆਪੇ ਬਿਨਾ ਬੇਦੰਤਾ ਗੈਰ ਕਬੀਰ ਕੇ ਸੁਜਾਨਾ ਪਾਰ ਮੈਂ ਪਰਮੇਸ਼ਵਰ ਗਵਿੰਦ ਕਿਰਪਾ ਨਦਾਨ ਦਿਆਨ ਪ੍ਰਸੰਦ ਸਾਧਨੇ ਕੀ ਚਰਨੀ ਪਾਉ ਨਾਨਕੇ ਮਨ ਉਨ ਰਾਉ ਮਨਸਾ ਪੂਰਨ ਸਾਧਨਾ ਯੋਗ ਜੋ ਗੁਰ ਪਾਇਆ ਸੋਈ ਯੋਗ ਹਰਮ ਪਨ ਜਾ ਕਰ ਨੀਤਰ ਬੋਲ ਤੇ ਕਾ ਮੰਤਰ ਨਾ ਜਾਣੇ ਹੋਰ ਆਨੰਦ ਰੂਪ ਮੰਗਲ ਸਾ ਜਾ ਕੈ ਸਾਰੂ ਦੋ ਸੁਨੀਆ ਕਰ ਦਾ ਕੈ ਰਾਜ ਮੈਂ ਰਾਜ ਯੋਗ ਮੈਂ ਜੋਗੀ ਤਪ ਮੈਂ ਕੇਸਰ ਗ੍ਰਹਿਤ ਮੈਂ ਭੋਗੀ ਧਿਆਈ ਧਿਆਈ ਪਦ ਸੋ ਪਾਇਆ ਨਾਨਕ ਦੇ ਪੁਰ ਕਾ ਕਨਿਆਂਤ ਨ ਪਾਇਆ ਜਾਗੀ ਲੀਲਾ ਕੀਮਤ ਨਾਹੀ ਸਗਲ ਦੇਵ ਹਾਰੇ ਵਗਾਏ ਪਿਤਾ ਕਾ ਜਨਮ ਕੇ ਜਾਣੇ ਬੋਧ ਸਗਲ ਪਰੋਈ ਆਪਣੇ ਸੋਧ ਸਮਰਥ ਗਿਆਨ ਧਿਆ ਜਾਂਦੇ ਜਨ ਦਾਸ ਨਾਮ ਧਿਆ ਵੈਸੇ ਤੈ ਕੋ ਮੈਂ ਜਾ ਕੋ ਬਨਮਾਈ ਜਨਮ ਲ ਕਰਵਾਵੈ ਜਾਈ ਓਠ ਨੀਰ ਦਸ ਗਿਆ ਤਾਨ ਜੈਸਾ ਜਨਾਵੈ ਤੈਸਾ ਨਾਨਕ ਜਾਨ ਨਾਨਾ ਰੂਪ ਨਾਨਾ ਡਾਕੇ ਰੰਗ ਨਾਨਾ ਬੇਕ ਰੰਗ ਰੰਗ ਨਾਨਾ ਮਲਕੀ ਨੋ ਵਿਸਤਾਰ ਕਾਰ ਨਾਨਾ ਜਾਤਕ ਰੇ ਕਰਮਾਏ ਹੋਰ ਪੂਰਨ ਸਵਠਾਏ ਨਾਨਾ ਮਿਲ ਕਰ ਬੰਦ ਬਣਾਏ ਆਪਣੇ ਗਿਆਨ ਨੂੰ ਆਪੇ ਪਾਏ ਸਭ ਗੁਣ ਦਾ ਕੀ ਸਭ ਦਾ ਗੇ
ਜੀਵੈ ਨਾਨਕ ਕਰ ਨਾਉ ਨਾਨਕ ਦਾਨੇ ਸਗਲੇ ਜੰਤ ਨਾਨਕ ਦਾਨੇ ਕਣ ਬ੍ਰਹਮੰਡ ਨਾਨਕ ਦਾਨੇ ਸਿਮਤ ਵੀਰ ਪ੍ਰਾਨ ਨਾਨਕ ਦਾਨੇ ਸੁਣਨ ਗਿਆਨ ਧਿਆਨ ਨਾਨਕ ਦਾਨੇ ਕਾਸ ਪ੍ਰਦਾਨ ਨਾਨਕ ਦਾਨੇ ਸਗਲ ਉਪਕਾਰ ਨਾਨਕ ਦਾਨੇ ਉਰਿਆ ਸਭਨ ਨਾਨਕ ਸਰਕ ਉਦਰੇ ਸੁਣ ਸਰਪਨ ਕਰ ਕਰ ਬੰਜ ਸਪਨੇ ਨਾਮ ਲਾਏ ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ ਰੋਗ ਸੰਤ ਜਾ ਕਰ ਸਤ ਸਥਾਨ ਪੁਰਖ ਸਤ ਕੇ ਪ੍ਰਧਾਨ ਕਰੋ ਸੰਤ ਹਰ ਜਾਗੀ ਬਾਣੀ ਸਤ ਪੁਰਸ਼ਾਂ ਮਾਏ ਸਮਾਣੀ ਸਤ ਕਰਮ ਜਾਗੀ ਰਚਨਾ ਸਤ ਹੋ ਸੰਤ ਸਤ ਉਦਪੰਤ ਸਤ ਕਰਨੀ ਨਿਰਮਲ ਨਿਰਮਲੀ ਜਿਸੇ ਬਜਾਈ ਜਿਸੇ ਸੰਭਲੀ ਸਤ ਨਾਮ ਪ੍ਰਭ ਸੁਦਾਈ ਵਿਸਵਾਸ ਸਤ ਨਾਨਕ ਗੁਰਦੇ ਪਾਈ ਸਤ ਵਜਨ ਸਤ ਉਪਦੇਸ਼ ਸਾਧੇ ਜਨ ਜਗ ਹਿਰਦਾ ਪਰਮੇਸ਼ ਸਤ ਨਿਰਤ ਗੁਰ ਜਨ ਕੋਈ ਨਾਮ ਜੰਤ ਤਾ ਕੀ ਗਤ ਹੋਏ ਆਪ ਸੰਤ ਕਿਆ ਸਭ ਸੰਤ ਆਪੇ ਜਨ ਹੈ ਆਪਣੇ ਮਿਲ ਗੰਤ ਜਸ ਕੀ ਸਟ ਸੋ ਕਰ ਨਿਹਾਰ ਕਵਨ ਬੋਧ ਕਰ ਵਿਚਾਰ ਕਰਦੇ ਕੀ ਮਿਹਨਤ ਨਾ ਜਨ ਕੀਆ ਨਾਨਕ ਜੋਤ ਭਾਵ ਸੋ ਕਰਦੀ ਆ ਜਿਸਨੂੰ ਜਿਸਨੂੰ ਪਾਈ ਰਸਮਾਨ ਜਨਮ ਜਾਤ ਸਵਾਇਆ ਸਵਾਦ ਰਬ ਕੇ ਰੰਗ ਰਾਜ ਜਨ ਰਾਏ ਗੁਰ ਕਾ ਬਚਨ ਪਦਾਰਥ ਲਾਏ ਹੋਏ ਦਾ ਦੇਦੋ ਕਾਟਨ ਹਾਰ ਜਾ ਕੇ ਸੰਗਤ ਰਹੇ ਸੰਸਾਰ ਜਾਣਕਾਰ ਸੇਵਕ ਸੋੜ ਭਾਗੀ ਜਾਣਕਾਰ ਸੰਗੇ ਗਲਬ ਲਾਗੀ ਗੌਨ ਗੋਬਿੰਦ ਕੀਰਤਨ ਗਾਵੈ ਗੁਰਬਨ ਸਾਧ ਨਾਨਕ ਬਲ ਪਾਵੈ ਸਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਅੱਠ ਬਰੀ ਚਰਨ ਸੱਚ ਪਾਛਨਾਰ ਪੂਜਾ ਸੱਤ ਸੱਤ ਹਿਵ ਨਾਰ ਦਰਸ਼ਨ ਸੱਤ ਸੱਤ ਪੇਕ ਨਹਾਰ ਨਾਮ ਸੰਤ ਸਤਿ ਅਵਨਹਾਰ ਆਪ ਸੰਤ ਸਤਿ ਸਵਤਾਰੀ ਆਪੇ ਗੁਣ ਆਪੇ ਗੁਣਕਾਰੀ ਸਬਦ ਸੰਤ ਸਤ ਬ੍ਰਹਮ ਭਗਤ ਸੋਤ ਸੰਤ ਸਤ ਜਨ ਸੰਤਾ ਭੋਜਨ ਹਰ ਕੋ ਸਤ ਸਭ ਹੋਈ ਨਾਨਕ ਸੰਤ ਸਤ ਬ੍ਰਹਮ ਸੋਈ ਸਤ ਰੂਪ ਹਿਰਦੈ ਜਨ ਮਾਨਿਆ ਕਾਨਕ ਰਾਵਨ ਤਨ ਮੋਰ ਪਛਾਨਿਆ ਜਾਗਾ ਹਿਰਦੈ ਵਿਸਵਾਸ ਪ੍ਰਵਾਇਆ ਤਤ ਗਿਆਨ ਮਨ ਪ੍ਰਗਟਾਇਆ ਪੈਦੇ ਨਰਭਵ ਹੋਈ ਪਸਾਨਾ ਜਹ ਤੇ ਉਪਰਿਆ ਤੇ ਮਾਇ ਸਮਾਨਾ ਬਾਦ ਮਾਲੇ ਬਾਦ ਕਢਾਈ ਆਗੋ ਪੈਨਨਾ ਕਹਿ ਨਾ ਜਾਈ ਬੋਜਾ ਬੋਜਨ ਹਰ ਏਕ ਨਰਾਇਣ ਮਿਲੇ ਨਾਨਕ ਏਕ ਆਗਰ ਕਾ ਸੇਵਕ ਨਰਕੀ ਨਵਨੀਤਾ ਆਗਰ ਕਾ ਸੇਵਕ ਆਗਿਆਕਾਰੀ ਆਗਰ ਕਾ ਸੇਵਕ ਸਦਾ ਬਜਾਰੀ ਆਗਰਗ ਸੇਵਕ ਮਨ ਬੰਦੀਤਾ ਆਗਰਗ ਸੇਵਕੇ ਨਰਮਾਨੀਤਾ ਆਗਰਗ ਸੇਵਕ ਜਨ ਸੰਗ ਰਾਗ ਸੇਵਕ ਨਾਮ ਕੇ ਰੰਗ ਸੇਵਾ ਕੋਲਾ ਪਨਹਾਰ ਸੇਵਾ ਕੀ ਭਾਗ ਨਕਾਰ ਸੋ ਸੇਵਕ ਜਦਿਆ ਪ੍ਰਤਾ ਨਾਨ ਸੋ ਸੇਵਕ ਸਾ ਸਾ ਸਮਾਨ ਆਪਣੇ ਜਨ ਕਾ ਵਰਤਾ ਡਾਕ ਆਪਣੇ ਸਿਰ ਕੇ ਸਭ ਰੱਖ ਆਪਣੇ ਨਾਮ ਦੀ ਬੜਾਈ ਆਪਣੇ ਸਿਰ ਪਾ ਨਾਮ ਜਪਾਈ ਆਪਣੇ ਸਿਰ ਕੇ ਆਪਣ ਰੱਖ ਤਾਂ ਕੀ ਕਦਮ ਕੋ ਨ ਲੱਖ ਰਾਮ ਕੇ ਸੇਵਕ ਕੋ ਨਾ ਪਹੁੰਚ ਰਾਮ ਕੇ ਸੇਵਕ ਪੂਜ ਦਿਉਚੇ ਜੋ ਬਰਾ ਆਪਣੀ ਸੇਵਾ ਲਾਇਆ ਨਾਨਕ ਸੋ ਸੇਵਕ
ਸਹਿ ਪ੍ਰਾਣ ਜਪ ਨਾਨਕ ਪ੍ਰਲਖ ਬਣਾਣ ਗਾਨ ਗਾਨ ਵਾਰ ਪ੍ਰਭ ਪੀਆ ਪੀ ਅਮਰਤ ਮਨ ਨਾ ਪ੍ਰਭੀਆ ਨਾਮ ਜਨ ਗੁਰਮੁਖ ਪਾਇਆ ਤੈ ਸੁਖ ਸੋਵਨ ਨਾਹੀ ਦੁਰਨਾਇਆ ਨਾਮ ਦਾ ਨਾਮੋ ਰੂਪਰੰਗ ਨਾਮੋ ਸੁਖਨ ਨਾਮ ਦਸੰਗ ਨਾਮ ਰਾਜੋ ਜਾਂ ਦੁਰਦਾਨੇ ਮਨ ਦਾ ਨਾਮੈ ਨਾਮ ਸਮਾਨੇ ਓੜਦ ਵੈਦ ਸੋਤ ਨਾਮ ਕਹੋ ਨਾਨਕ ਜਨ ਕੇ ਸਤਕਾਮ ਬੋਲੋ ਜਨ ਗਨ ਨਾਲ ਰੱਬ ਨੇ ਨਨ ਕੀ ਨੀਂਦਾਨ ਕਰੈ ਪਾਤ ਆਤਮ ਗਜਾਏ ਰੱਬ ਨੇ ਸੁਣ ਲੈ ਸੁਣਾਏ ਜੋ ਹਵਾ ਹੋ ਦਸੋ ਜਨ ਰੱਬ ਨੇ ਕਹ ਹੁਕਮ ਪਛਾਨੈ ਤੈ ਕੀ ਮਹਿਮਾ ਕੌਣ ਬਗਾਨੋ ਤੈ ਕਾ ਗੁਣ ਕਾਹੀ ਕਰ ਜਾਨੋ ਆਠ ਮਹਿਲ ਪ੍ਰਭ ਸਹਿ ਜੁੜੀ ਕਹ ਨਾਨਕ ਸਹੀ ਜਨ ਬੋਲੇ ਮਨ ਮੇਰੇ ਤਨ ਕੀ ਉਡਲੇ ਮਨ ਤਨ ਆਪਣਾ ਦਿਨ ਜਾਂਦੇ ਜਿਨ ਤਨ ਆਪਣਾ ਪ੍ਰਭੁ ਪਛਾਨਾ ਸੋ ਜਨ ਸਰ ਤੋ ਕਾ ਦਾਤਾ ਤੈ ਕੀ ਸਾਨੋ ਮਨ ਸਰ ਸੁਰ ਪਾਵੈ ਤੈ ਕੀ ਦਰਸ ਸਭ ਮਟਾਵੈ ਅਵਰ ਸਿਆਨ ਸਾਰੀ ਸਾਠ ਤੈ ਜਨ ਕੀ ਤੋ ਸੇਵਾ ਨਾਗ ਆਪਣ ਜਨ ਹੋ ਵੀ ਤੇਰਾ ਨਾਨਕ ਜਨ ਕੇ ਪੋਜੋ ਸਰ ਮੈਰਾ ਸਲੋਕ ਸਾਧ ਪੁਰਖ ਜਨ ਜਾਣਿਆ ਸਤਿਗੁਰ ਤਨ ਕਾ ਨਾਓ ਤਸ ਕੇ ਸੰਗ ਸਕੁਦਲ ਨਾਨਕ ਹਰ ਗੁਣ ਗਾਓ ਅਟਪਰੀ ਸਤਿਗੁਰ ਸਹਿ ਕੇ ਕਲ ਬਿਨ ਪਾਲ ਸੇਵਾ ਕੋ ਗੁਰ ਸਦਾ ਨਿਆਲ ਸਹਿ ਕੇ ਗੁਰ ਤਨ ਮਤ ਮਨ ਹੀਲਾ ਗੁਰ ਬਨ ਨਿਹਾਲ ਨਾਮ ਉਚਰਾ ਸਾਧੁ ਸਹਿ ਕੇ ਬੰਧਨ ਕਾਟ ਗੁਰ ਕਾ ਸਰਬ ਕਾਰ ਦਿਆਟ ਸਾਧੁ ਸਹਿ ਕੋ ਨਾਮ ਦੰਦੀ ਗੁਰ ਕਾ ਸਰਪਣ ਬਾਗੀ ਹੈ ਸਾਧੁ ਸੰਗਾ ਹੰਤ ਬਲ ਸਮਾਰ ਨਾਨਕ ਸਤਿਗੁਰ ਸਹਿਤ ਕੋ ਜੀ ਨਾ ਸਮਾਰ ਗੁਰ ਕੇ ਰਾਸੇ ਕਡੋਲ ਗੁਰ ਕੀ ਆਗਿਆ ਮਨ ਬਸ ਆਸ ਗੁਰ ਕਰ ਕਾ ਸਮਝਣਾ ਵੈ ਹਰ ਹਰ ਨਾਮ ਦੇ ਸੰਧਿਆ ਵੈ ਮਨ ਵੇਚਣ ਸਤਿਗੁਰ ਕੀ ਪਾਸ ਤਸੇ ਵਗੇ ਕਾਤ ਨਾਸ ਸੇਵਾ ਕਰ ਤੁਰੇ ਨ ਕਾਮੀ ਤਸ ਕੋ ਹੋਤ ਪ੍ਰਾਪਤ ਸੁਆਮੀ ਆਪਣੇ ਗ੍ਰਹਿ ਕਾਮ ਜਸਾਵ ਕਰੇ ਨਾਨਕ ਸੋ ਸੇਵਾ ਗੁਰ ਕੀ ਮੰਦ ਲੇ ਬੀਸ ਰਸਤੇ ਗੁਰ ਕਾ ਮਨ ਮਨ ਸੋ ਸੇਵਕਾ ਪਰਮੇਸ਼ਵਰ ਕੀ ਗਤ ਜਾਨ ਸੋ ਸਤਿਗੁਰੂ ਜਲ ਦੇ ਅਰਨਾਉ ਹਰ ਗਵਾਨ ਗੁਰ ਕੋ ਬਲ ਜਾਓ ਸਰਬ ਦਾਨ ਜੀ ਕਾ ਦਾਤਾ ਆਠ ਪਹਿਲੋ ਪਾਰ ਮਨ ਰੰਗ ਰਾਤਾ ਬ੍ਰਹਮ ਜਨਮ ਹੋ ਜਨਮ ਪਾਰ ਬ੍ਰਹਮ ਇਕ ਆਪ ਨਾਇ ਗੁਰ ਪਰਮ ਸਹਿਜ ਗਿਆਨ ਭਲਿਆ ਨ ਜਾਈਐ ਨਾਨਕ ਐਸਾ ਗੁਰਮੁਖ ਭਾਗੀ ਪਾਈਐ ਸਭਨ ਦਰਸ਼ਨ ਪੇਲ ਬਨੀਤ ਪਾਰਥਰ ਜਾਨਾ ਕਰ ਨਰੀਤ ਏਲ ਸੰਗ ਰਾਮ ਗੁਣ ਰਵੀ ਪਾਰ ਮਨ ਕੀ ਨਰ ਕਾ ਗਵੀ ਸੋਨ ਕਰ ਬਰਨ ਕਰਨ ਕਰਨੇ ਮਨ ਸੰਤੋ ਆਦ ਬੰਦਿਆਨੇ ਪੂਰਾ ਗੁਰੂ ਅਰਥ ਹੋ ਜਾਗਾ ਮੰਤਰ ਅਮਰ ਰਹਿਵੇ ਗੁਰ ਸੰਤ ਗੌਣ ਬਿਆੰਤ ਕੀਮ ਨਹੀਂ ਪਾਏ ਨਾਨਕ ਜਿਸ ਪਾਤ ਲਈ ਮਨਾਏ ਜੈ ਮਾਈ ਕੋ ਦਾਨੀਕ ਸਤ ਪੁਰਖ ਕੋਲ ਬਵੇਕਾ ਕਾਹੁ ਕੋਲਾ ਪਾਠ ਬਰਾਨੀ ਹਾਕਮ ਗੁਜ ਬ੍ਰਹਮ ਨਰਮਾਨੀ ਨਿਰਾਹਾਰ ਨਰਵੈ ਸੋਦਾਈ ਦਾਗੇ ਕੀਮ ਦਗਨ ਨਾ ਪਾਈ ਆਨੰਦ ਪਾਦ ਬੰਧਨ ਦਕਰਾ ਚਰਨ ਕਮਲ ਹੈ ਦੇ ਸਿਮਰਾ ਸਰਬ ਨਿਹਾਰੀ ਸਤਿ ਰਵਾਪਨੇ ਨਾਨਕ ਜਿਸ ਪ੍ਰਧਾਨ ਸਤਿ ਰਵ ਜਪਨੇ ਇਹੋ ਹੱਥ ਪਾਜਨ ਕੋਈ ਅਮਰ ਵੀਰਾ ਅਮਰ ਸਭ ਹੋਏ ਉਸ ਪੁਰਖਾ ਨਾਹੀ ਕਦੇ ਵਿਨਾਸ ਜਾ ਕੇ ਮਨ ਪਰ ਬੜੇ ਗੁਣ ਪਾਸ ਆਪ ਪਰ ਹਰ ਕਾ ਨਾਮ ਲਈ ਸਾਚ ਮਦੇ ਸੇਵ ਕੋ ਜੀ ਹੋ ਮਾਇਆ
ਕਟਨ ਦਿਸੈ ਸਾਧੂ ਕੈ ਕੋ ਨ ਪਦੇਸੈ ਪਾਛੁ ਕਾ ਨਲ ਪਾਹੁ ਨਸੈ ਸਗਲ ਗਿਆਨ ਮਾਨ ਦੇ ਘਨ ਸੈ ਜਿਸ ਕਾ ਦਰਸ਼ਨ ਕਲਪਾ ਧਾਰੀ ਸਾਧ ਸੰਗਤ ਨਾਮ ਧਾਰੀ ਤਦ ਵਾਹਿ ਜੋ ਕੇ ਭ੍ਰਮ ਗਵਨ ਸੋਨ ਨਾਨਕ ਹਰ ਹਰ ਸਰਵਨ ਨਿਰਵਨ ਹਰ ਸਰਵਨ ਬੇਖੋਈ ਅਗਾ ਦਰਸ਼ਨ ਸਰਲੀ ਮਾਈ ਆਪਣੇ ਚੰਦ ਪ੍ਰਵਾਹ ਬਨਵਾਈ ਆਪਣੇ ਕੀਮਤ ਆਪੇ ਵਾਈ ਹਰ ਨ ਦੂਜਾ ਨਾਹੀ ਕੋਈ ਸਰਵਨ ਲੰਦ ਦੇ ਕੁਰਸੋਈ ਕੋਟ ਬਹੁ ਰੋਇਆ ਸੁਰੰਗ ਭਈ ਪ੍ਰਕਾਸ਼ ਸਾਧ ਕਰ ਸੰਗ ਰਾਜਨ ਤਨਾ ਆਪਣੇ ਕਰਤਾਰੀ ਨਾਨਕ ਵਾਰ ਨਾਨਕ ਕਰ ਹਾਰੀ ਸਲੋਕ ਸਾਧਨ ਚਲ ਬਿਨ ਭਜਨਾ ਵਿਖਿਆ ਸਰਲੀ ਸਾਰ ਹਰ ਹਰ ਨਾਮ ਕਮਾਵਨਾ ਨਾਨਕ ਇਹੋ ਤਨ ਸਾਰ ਅਟ ਬਦੇ ਸਾਧਨ ਨਾਮ ਲ ਕਰੋ ਵਿਚਾਰ ਏਕ ਸਿਮਰ ਨਾਮ ਉਦਾਰ ਅਮਰ ਪਾਸਾ ਮੀਨ ਵਿਸਾਰ ਚਰਨ ਕਮਲ ਨਾ ਉਦਾਰ ਕਾਰਨ ਕਾਸੂ ਪ੍ਰਭ ਸਮਰਤ ਜਨ ਕਾ ਬਹੁ ਨਾਮ ਹਰ ਬਾਤ ਇਹ ਤਨ ਸੱਚੋ ਹੋ ਭਗਵੰਤ ਸਾਧਨ ਆਕਾ ਨਿਰਮਲ ਮੰਤ ਇਹ ਗਾਜ ਰਾਘਵ ਨਮਾਇ ਸਰਬ ਰੋਗ ਨਾਨਕ ਮਿਟ ਜਾਇ ਜੇ ਤਨ ਕੋ ਚਾਰ ਕੁੰ ਡੁੜਦਾ ਵੈ ਸੋ ਤਨ ਹਰ ਸੇਵਾ ਦੇ ਪਾਵੈ ਜੈ ਸੋ ਬੋਧਨ ਵਾਸ ਮੀਤ ਸੋ ਸੋ ਸਾਧੁ ਸੰਗ ਬਰੀਤ ਜੈ ਸੋ ਰੋਗ ਕਰਪਨ ਕਰਨੀ ਸਾਧੁ ਵਾਮਨ ਹਰ ਕੀਰਸਾਨੀ ਅਨੁਭਵ ਕਾਵੀ ਰੋਗ ਨ ਜਾਏ ਰੋਗ ਮੜੈ ਹਰ ਰੋਗ ਨ ਲਾਏ ਸਾਧੁ ਦਾਨ ਮਹਿ ਨਾਮ ਦਾਨ ਜਪ ਨਾਨਕ ਦਰ ਕਾ ਪ੍ਰਵਾਨ ਮਨ ਮਨ ਬੋਧੋ ਹਰ ਕਾ ਨਾਏ ਦੈਨ ਦਾਨ ਵਰਤਾਏ ਤਾਕੁ ਵਿਘਨ ਲਾਗ ਕੋਈ ਜਾਕਨ ਦਿਵਸੇ ਹਰ ਸੋਈ ਕਾਲ ਦਾਤੇ ਠੰਡਾ ਨਾਉ ਸਿਮਰ ਸਿਮਰ ਸਦਾ ਸੁਭਾਉ ਪਾਵਨ ਤੇ ਕੋ ਨ ਆਸ ਤਾਤ ਗਾਏ ਆਤਮ ਪ੍ਰਕਾਸ ਇਤ ਕਾ ਚਾਹੇ ਦਸੇ ਮਨਾਸੀ ਕਹ ਨਾਨਕ ਕਾਟੀ ਜਮ ਪਾਸੀ ਤਾਤ ਵਿਚਾਰ ਕਾ ਜਨ ਸਾਚਾ ਜਨ ਮਰੇ ਸੋ ਕਾ ਜੋ ਕਾਟਾ ਮਾਮਾ ਕਮਨਾ ਮਿਟੇ ਪ੍ਰਭ ਸੇਵ ਆਪ ਪਿਆਰ ਸਨ ਗੁਰਦੇਵ ਯਾ ਰਤਨ ਜਨ ਕਾ ਹੋਏ ਉਦਾਰ ਆਕਾ ਸਿਵ ਪ੍ਰਾਨ ਉਦਾਰ ਹਰ ਕੋ ਕਾਮ ਸੂਟ ਨਾਰੇ ਸਿਮਰ ਸਾਧ ਮੇਲ ਵਿਚਾਰ ਹਰ ਕੀ ਪਾਠ ਕਰੋ ਮਨ ਲਾਏ ਮਨ ਮਾਤ ਨਾਨਕ ਹਰਪਾਏ ਸਾਮਰ ਚਾਲ ਦੇ ਰਤਨਾ ਤੋ ਕੈ ਲੋਟਾ ਮੂਲ ਗਮਨਾ ਸਤ ਵੀਰ ਕਟਾ ਬਲ ਮੰਤਾ ਐਂਦੇ ਕਹੋ ਤੁਮ ਕਮਨ ਸੁਨਾਤਾ ਰਾਜ ਰੰਗ ਮੈਂ ਵਿਸਾਰ ਐਂਦੇ ਕਹੋ ਕਮ ਸਤਕਾਰ ਆਸਵਾਤੀ ਰਾਜ ਸਵਾਰੀ ਝੂਠਾ ਡੰਗ ਝੂਠ ਬਰਸਾਰੀ ਜਨ ਲਿਆ ਨਾ ਕੁਝ ਨਾ ਲਗਾਨਾ ਨਾਮ ਸਾਰ ਨਾਨਕ ਪ੍ਰਧਾਨਾ ਗੁਰ ਕੀ ਮਾਤੋ ਰਹੇ ਆਨੇ ਪਾਦੋ ਨਾ ਪਾਡੋ ਬੇਜਾਨੇ ਹਰ ਕੀ ਪਾਰ ਕਰੋ ਮਨ ਮੀਤ ਨਰਮਲ ਹੋਏ ਤੁਮਾਰੋ ਜੀਤ ਚਾਰਨ ਮਰਾ ਕੋ ਨਮਾਏ ਜਨਮ ਜਨਮ ਕੀ ਗਲ ਹੋ ਜਾਏ ਆ ਜਪੋ ਅਵਰਾ ਨਾਮ ਜਪਾਓ ਸੌਂਦ ਕਹਿਤ ਰਹਿਤ ਗਲ ਪਾਓ ਸਾਰ ਬੋਧ ਹਰ ਕੋ ਨਾਓ ਸਹਿਜ ਪਾਏ ਨਾਲ ਗੁਣ ਗਾਓ ਗੁਣ ਗਾਓ ਤੇ ਉਦਮ ਸਮਾਨ ਬੈਠ ਜਾਏ ਹਮਰੇ ਰਗ ਪੈਲ ਅਜੰਦ ਵਾਸੈ ਸੁਨਾਲ ਸਾਗ ਰਾਸ ਹਰਨਾਮ ਸਮਾਲ ਸਾਧ ਸਿਆਮ ਸਾਲੀ ਮਨਾ ਸਾਧ ਸੰਗ ਪਾਵੈ ਸਤ ਧਨਾ ਹਰ ਪੁਨੀ ਸਨ ਕਰੋ ਵਿਹਾਰ ਇਹਾ ਸੁਖ ਦਰ ਕਾ ਨਿੰਕਾਰ ਸਰਵਨ ਰੰਗ ਦੇ ਕੋ ਦੇਖ ਕਹੋ ਨਾਨਕ ਜਾ ਕੇ ਮਨ ਦੇਖ ਇਕ ਜਾਵੇ ਕੋ ਸਲਾਏ ਇਕ ਸਿਮਰ ਇਕ ਮਨਵਾਏ ਇਸ ਗੇ ਮੰਗ
ਸਿਮਰਨ ਸਾਧੁ ਨਾਨਕ ਇੱਕ ਜਾਤਾ ਸਲੋਕ ਫੈਲ ਫੈਲ ਪ੍ਰਵਾਇਆ ਭਰਿਆ ਤੋ ਸੁਣਾਈ ਨਾਨਕ ਕੀ ਪ੍ਰਭਿਲ ਦੀ ਆਪਣੀ ਕਾਦੀ ਲਾਈ ਅਣਵਰੀ ਜਾਨ ਨਾਨਾ ਦੇ ਬਰੋਦਾਨ ਹਰ ਕਿਰਪਾ ਦੇ ਕੋ ਹਰਨਾਮ ਸਾਜਨਾ ਕੀ ਮਾਗੋ ਤੋੜਾ ਪਾਰ ਬਣੇ ਸਦਾ ਪੂਰਾ ਸਦਾ ਨਾਨਾ ਕੀ ਬਨਗਾਉ ਸਾਰ ਸਾਧਨਾ ਤੁਮੇ ਦਿਆਉ ਸਾਰ ਗੁਣ ਸਦਾ ਗੰਦਰੀਤ ਪਾਦਕ ਮਦਰਾ ਕੀ ਨਰਨੀਤ ਇਹ ਕੋਟੀ ਕੋ ਨਾਰ ਨਾਨਕ ਮੰਗੇ ਨਾਮ ਰਮਸਾਰ ਪ੍ਰਭ ਕੀ ਦ੍ਰਿੜ ਮਾਸ ਹੋਏ ਹਰ ਜਮਾਨਾ ਮਨਾ ਕੋਈ ਜਿੰਦਾ ਕੈਸੇ ਚੰਦ ਬਦਾਨੇ ਹੋਰ ਬੁਲਖ ਨਹੀਂ ਡੁਲਾਨੇ ਸੋਭਾ ਭਰੀ ਪ੍ਰੇਮਾ ਰੰਗ ਉਭਜ ਜਾਓ ਸਾਧਕ ਸੰਗ ਭਰੀ ਸਨਮਾਨ ਸੰਤਿਆਗ ਆਨੰਦ ਪ੍ਰਕਾਸ ਆਨੰਦ ਉਲਾਗ ਗੁੜ ਭਾਗੇ ਜਪਿਆ ਮਰਮ ਸੋਏ ਨਾਨਕ ਨਾਮ ਉਦੇਸ ਹੋਏ ਸੇਵਾ ਕੇ ਮਨ ਸਾ ਗੁਰੀ ਪਹੀ ਸਾਧ ਦੇ ਨਾਲ ਮਤ ਲਾਈ ਜਨ ਕੋ ਪ੍ਰਭ ਹੋ ਦਿਆਲ ਸੇਵਾ ਕੇ ਨੂੰ ਸਦਾ ਨਿਹਾਲ ਬੰਧਨ ਕਾਨ ਮੋਚਨ ਪਹਿਆ ਜਨ ਮਾਂਦੂ ਪ੍ਰਭ ਗਿਆ ਇਸ ਮੁਨੀ ਸੰਤਾ ਸੰਪੂਰੀ ਰਾਮ ਰਿਆ ਸਤ ਸੰਗ ਜੂਰੀ ਜਿਸ ਕਾ ਸਾਧਾ ਨਿਯਮ ਲਾਈ ਨਾਨਕ ਪਾਦੀ ਨਾਮ ਸਮਾਈ ਸੋ ਕਾ ਵਿਸਰੇ ਜੇ ਕਾਲ ਮਨ ਸੋ ਕਾ ਵਿਸਰੇ ਜੇ ਕੀ ਆਨੰਦ ਸੋ ਕਾ ਵਿਸਰੇ ਜਿਨ ਸਭ ਕੋ ਨੀਆ ਸੋ ਕਾ ਵਿਸਰੇ ਜੇ ਜੀਵਨ ਜੀਆ ਸੋ ਕਾ ਵਿਸਰੇ ਜੇ ਕਨ ਮੜਕ ਗੁਰ ਪ੍ਰਸਾਦ ਕੋ ਬੈਠਾ ਲੰਕ ਸੋ ਕਾ ਵਿਸਰੇ ਜੇ ਬੈਠੇ ਕਾਢ ਜਨਮ ਜਨਮ ਕਾ ਟੂਟਾ ਕਾਢ ਗੁਰਪੂਰੇ ਤਦੇ ਬਜਾਇਆ ਰੱਬ ਨਾਨਕ ਜਨ ਪਿਆਇਆ ਸਾਧਨ ਸੰਤ ਕਰਵਾਇਓ ਕਾਮ ਆਨ ਤਿਆਗ ਜਪੋ ਨਾਮ ਸਿਮਰ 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 ਸੋ ਪਾਵ ਆ ਜਪੋ ਅਵਰਾ ਨਾਮ ਜਪਾਵ ਪਾਦ ਮਾਇ ਤਰੇ ਸੰਸਾਰ ਬਿਨ ਪਾਦੀ ਨ ਹੋ ਸੰਸਾਰ ਸਭ ਗਿਆਨ ਸੋ ਨਰ ਨਾਮ ਓਰਤ ਜਾਲ ਪਾਇ ਵਿਸਰਾਮ ਸਗਲ ਤੋ ਗਾ ਉਤਨਾਸ ਨਾਨਕ ਨਾਮ ਜਪੋ ਗੁਣਦਾਸ ਉਭਰੀ ਪ੍ਰੀਤਾ ਪ੍ਰੇਮ ਨਾ ਜਾਵ ਮਾਨਦਰ ਅੰਦਰ ਸਵਾ ਨੇਤਲੋ ਬੇਗ ਦਾਸ ਗੋਏ ਮਾਨ ਬਖਸ਼ ਸਾਰ ਜਨ ਦੋਏ ਪੰਜ ਨਾ ਕੇ ਮੰਦ ਰੰਗ ਬੈਲਾ ਕੋ ਪਾਵੇ ਸੰਗ ਏਕ ਵਾਦੀ ਜੇ ਕਰਮਾਇਆ ਗੁਰਪਨ ਸਾਧ ਨਾਮ ਜਪ ਲਾਇਆ ਤਾਂ ਕਿ ਉਪਮਾ ਕਹੀ ਨਾ ਜਾਏ ਨਾਨਕ ਰਹਿਆ ਸਰਬ ਸਮਾਏ ਰਬ ਸੰਤ ਦੀਨ ਦਿਆਲ ਭਾਦਵ ਸਭ ਸਦਾ ਕਿਰਪਾਲ ਅਨਾਥ ਨਾਥ ਗੋਬਿੰਦ ਗੋਪਾਲ ਸਰਬ ਕਟਾਹਾ ਕਰਤ ਪ੍ਰਤਪਾਲ ਆਦਿ ਪੁਰਖ ਕਾਰਨ ਕਰਤਾਰ ਭਜ ਨਾ ਕੀ ਪ੍ਰਾਨ ਉਦਾਰ ਜੋ ਜੋ ਜਪੈ ਸੋਏ ਪਨੀਤ ਭਾਦ ਮਾਇ ਲਾਮ ਨਹੀਤ ਹਮ ਨਰਗੁਣ ਯਾਰ ਨੀਤ ਜਾਨ ਨਾਨ ਤੁਮਰੇ ਸਨ ਪੁਰ ਭਗਵਾਨ ਸਰਬ ਕੰਠ ਮੋਤ ਹੋ ਪਾਏ ਏਕ ਨਿਰੰਕਾਰ ਕੀ ਗੁਣ ਗਾਏ ਮਨ ਕਰਾਇ ਕੋ ਵਡਿਆਏ ਹਰ ਕੇ ਨਾਮ ਕੀ ਕਥਾ ਮਨ ਪਾਏ ਬਾ ਭੋਜਨ ਕਾ ਪਰ ਸੰਗੀਤ ਰਸਨਾ ਜਪਦੀ ਹਰ ਹਰ ਨੀਤ ਘਰੇ ਸੁਖਾਨੀ ਸੋਭਾ ਧਰਮੰਤ ਐਦੇ ਵਸੇ ਬੋਲ ਗੁਰਮੰਤ ਸਾਧ ਸੰਪਰੋ ਜੀਵਨ ਵਾਸ ਸਾਧ ਸੋਖ ਨਾਨਕ ਪ੍ਰਕਾਸ ਸਲੋਕ ਸਰ ਕੋ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ ਆਪਣੀ
ਅਗਾਨਤ
ਸਾਹ
ਸੰਗ ਨਾਨਕ ਅਧਿਆਇਆ ਸਲੋਕ ਗਿਆਨ ਕੰਚਨ ਗੁਰ ਦੀਆ ਅਗਿਆਨ ਅਧੀਰ ਬਨਾਸ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਕਾਸ ਅੱਠ ਬਨੇ ਸਤ ਸੰਗ ਵੱਲ ਪ੍ਰਾਪੀਤਾ ਨਾਮ ਰੋਗਾ ਲਾਗਾ ਮੀਟਾ ਸਗਲ ਸਮਿਗਰੀ ਇਸ ਘਟਮਾਏ ਹਰ ਰੰਗ ਨਾਨਾ ਨਿਟਾਏ ਲੋਕ ਰਮਤ ਪ੍ਰਭ ਕਾ ਨਾਮ ਦੇਈ ਮਹਿਤ ਕਾ ਵਿਸਰਾਮ ਸੋਨ ਸਮਾਨ ਅਨੰਦ ਨਾਦ ਕਹਿਣ ਜਾਈ ਅਚੰਦ ਵਿਸਮਾਨ ਤਿਲ ਦੀ ਗੱਜ ਸਵਾਬ ਲਗਾਏ ਨਾਨਾ ਨੇਣਾ ਸੋ ਦੀ ਪਾਏ ਸੋ ਆਨੰਦ ਸੋ ਪਾਰ ਅਨੰਤ ਘੜ ਘੜ ਵਿਆਪ ਰਹਿਆ ਭਗਵੰਤ ਧਰਮਈ ਅਕਾਲ ਪਿਆਲ ਸਰਵ ਲੋਕ ਗੁਣ ਬਦਪਾਲ ਬੰਧਨ ਬਰਮ ਦਾ ਪਾਰ ਬ੍ਰਹਮ ਜੈਸੀ ਆਗਿਆ ਤੈਸਾ ਕਰਮ ਆਉਣ ਬਾਣੀ ਬਸੰਤ ਰਮਾਈ ਚਾਰ ਗੁਣਾ ਦੇ ਸਮਾਈ ਤੈ ਦੇ ਕਰ ਨਹੀਂ ਕੋਠਾ ਹੋ ਗੁਰਪ੍ਰਸਾਦ ਨਾਮ ਸੁਭਾ ਮੇਰ ਬਰਾਨ ਸੁਖਤ ਨੀਕ ਸਸਿਆ ਸੋ ਨਗਾ ਧਰਮਾਏਕ ਬਾਣੀ ਬਰਾਗੇ ਸਭ ਕੋ ਬੋਲੈ ਆਪਾ ਡੋ ਨਗਾ ਮੋਹ ਡੋਲੈ ਸਰਵ ਕਲਾ ਕਰ ਗੀਲਾ ਕੀਲੋ ਹੋ ਨ ਪਾਇਆ ਗੁਣਾ ਮੋਲ ਸਰਵ ਜੋਤ ਮੈਂ ਜਾਗੀ ਜੋਤ ਤਾਰੋ ਸਵਾਮੀ ਉਦਬੋਧ ਗੁਰਮਤਾਨ ਧਰਮ ਕਾ ਨਾਸ ਨਾਨਕ ਦਿਲ ਮੈਂ ਵਸਾਸ ਸਾਧ ਨਾਗਾ ਮੇਟਣ ਸਭ ਰਾਮ ਸਾਧ ਨਾਗਾ ਹਰ ਦਿਲ ਸਭ ਧਰਮ ਸਾਧ ਜਨਾਮ ਸੁਨਾ ਸੋ ਬਚਨੋ ਸਰਬਿਆ ਵੀ ਰਾਮ ਸੰਗ ਰਚਨਾ ਜਨ ਜਾਤਾ ਤੰਗੇ ਰਹਿਤ ਸਾਧ ਬਨ ਸਾਧ ਸੋ ਕੈਤ ਜੋ ਜੋ ਹੋਏ ਸੋਏ ਸੁਮਨ ਕਰਨ ਕਰਾਵਨ ਕਉ ਜਾਣੈ ਆਨੰਦ ਵਸੈ ਬਾਣ ਵੀ ਹੋਈ ਨਾਨਕ ਦਰਸਨ ਦੇਖ ਸਾਮ ਹੋਈ ਆਪ ਸਤ ਗਿਆ ਸਭ ਸਤ ਤਿਸ ਪ੍ਰਭ ਨਿਸ਼ਾ ਨੇ ਉਦਪੰਤ ਤਿਸ ਭਾਵਨਾ ਕਰ ਵਿਵਤਾਰ ਤਿਸ ਭਾਵਨਾ ਏਕ ਓਂਕਾਰ ਹਰ ਮਲਾ ਲਗੀ ਨਾ ਜਾਈ ਜਿਸ ਭਾਵਨਾ ਲਈ ਮਲਾਈ ਕਵਨ ਅਟਕਨ ਕਰੀਐ ਦੂਰ ਆਪੇ ਆਪ ਆਪ ਕਰ ਪੂਰਾ ਆਂਦਰ ਗੰਤ ਜਿਸ ਵਾਰ ਜਨਾਈ ਨਾਨਕ ਨਿਜਨਾ ਆਪ ਜਾਈ ਸਰ ਗੋਦਾ ਵਰਤਾ ਸਰਬ ਨਾਨ ਭਾਵੀ ਕਨਵਾਰ ਸਗਲ ਸਮਗਰੀ ਜਾ ਕਰ ਤਨਹਾ ਆਪਨ ਜਾ ਸਾਮੀ ਸੁਨਾ ਆਪਨ ਜਾਣ ਕੀਰ ਬਨਾਇਆ ਆਗਿਆਕਾਰੀ ਕੀ ਨੀ ਮਾਇਆ ਸਭ ਕੇ ਮਨ ਅਲਮ ਦੋਰਾ ਜੋਗਣ ਗਾਣਾ ਸੁਆ ਪੀਤਾ ਆਗਿਆ ਹਰਾ ਗਜਾਹੀ ਨਾਨਕ ਜਾ ਪਵਿਤਾ ਲਈ ਸਮਾਈ ਐ ਦੇਵ ਸੁਨਾਈ ਬੋਲਾ ਪੂਰਾ ਕੋਕ ਨਹੀਂ ਕਰ ਸਕਰਾ ਆਪ ਰੰਗ ਤੋਂ ਦਾਰੀ ਨਿੱਕੀ ਆਪੇ ਜਾਣੇ ਆਪਣੇ ਜੀਕੀ ਆਪ ਸੰਤਾਰੀ ਸੰਸਾਦ ਹੋਰ ਬੋਧ ਆਪ ਸੰਗਰਾਜ ਤਾਂ ਕਿ ਕਦਮ ਲਗਾਈ ਨਾ ਜਾਈ ਦੂਸਰ ਹੋਏ ਤਾਂ ਸੋਚੀ ਪਾਈ ਤੈ ਕਾ ਕੀ ਆਸਾ ਪਰਵਾਨ ਗੁਰ ਪ੍ਰਸਾਦ ਨਾਨਕ ਹੋ ਜਾਣ ਜੋ ਜਾਣੇ ਦਸਰਾ ਸਕੋਏ ਆਪ ਲਾਏ ਲਏ ਪ੍ਰਸੋਏ ਉਹਨਾਂ ਵੰਦ ਕੁਲਵੰਤ ਬਦਵੰਤ ਜੀਵਨ ਬੰਦ ਜਿਸ ਦਾ ਭਗਵੰਤ ਧਨ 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 ਜਨਵਾਇਆ ਜਿਸ ਪ੍ਰਸਾਦ ਸਾਂਝਾ ਦਲਾਇਆ ਜਨ ਬਾਵਨ ਕਾ ਹੀ ਸੁਆਓ ਜਨ ਕੈ ਸੰਗਿ ਤਵਾਵੈ ਨਾਉ ਆ ਮੋਦ ਮੋਦ ਕਰੈ ਸੰਸਾਰ ਨਾਨਕ ਜਨ ਕੋ ਸਦਾ ਨਮਸਕਾਰ।
ਨਾਨਕ ਗੁਣ ਨਾ
ਭਗਨੀ ਨਾਨਕੇ ਗੁਣ ਨਾਮ ਸੁਖਮਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਮੂਹ ਸਾਹਿਬ ਵੱਲੋਂ ਗੁਰੂ ਸਾਹਿਬ ਜੀ ਦਾ ਕੋਟਾਹਾ ਤੱਕ ਜਾਵੇ ਸ੍ਰੀ ਸੌਪਿੰਡ ਹਰੀ ਜਾਪ ਕਰਵਾਏ, ਇਸ ਤੋਂ ਉਪਰੰਤ ਬੱਚਿਆਂ ਨੂੰ ਬੇਨਤੀ ਹੈ ਕਲਯੁ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਾਏ ਜਨ ਮਹਾਂਮਤ ਅਨੁਸਾਰ ਕੀਰਤਨ ਰੱਬ ਕਾਲੀ ਕਿਰਪਾਲਤਾ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।